एक गल होर है, मेरे छाले दा छदियां हो गई, कोई जरा आशकी नहीं पैदा होया। हीर रांझा शशि पुन्नू मिर्जा शहबा, मैं कहना किन्ने आशक पैदा होया, जर हूँ आशकी नहीं कोई पैदा होया। मेरा छाला लहू बदल गया कि लोग बदल गए, यार मिर्जे होनी किमें शहबा नू कढ के लिया है, किमें मरू थलां च शशि बेचारी दे पैर चढ़े हैं, इस करी खातर की कुछ होया। पर आशक जड़ा मेरा छड़ा पैदा नहीं होया है, इस गल का भी स्पष्टीकरण हो नहीं रहा। श्री फरियाद भी आशक कैंट होया। यार मेरी गल सुन, जे आप सोहनी महीवाल बन जाए, मैं महीवाल बन जा, सोहनी मेरे छले की कच्चे घड़े से तर के आवे, मेरे छले दिन उन्होंने भुख लगे कहूगी पट दा मास्क वै, मेरे छले का मैं पट दा मास्क वै तो पीड़ हो, इन्फेक्शन फैल गई, इन्फेक्शन फैल के मेरे छले की लत बढ़ाउनी पऊ, ये आशक ना बन। हाँ यार जे मेरी गल सुन, मेरे छले की एक मैनू वो समझ नहीं आती भी शशि है जी मारू थलों के बच्चे बेचारी तुर रही है, वह जहाँ पुनू है मेरे छले कुड़ी कड के लेके गए, छले मेरे जाके छौ गया, ठीक है नियरे लुट वो छौ गया। उधर शशि की भी गलती है, भी शशि नू छौना नहीं चाहिए सी, शशि छौ गए वो भरा ऊठा से चाक के ले गए, भी आशक थोड़ा जहा मतलब वधिया नहीं सी, इन्नी नहीं गल है तू बगानी जनानी कढ के लिया, मेरे छले छौ गया छेड़ते लग। हुण मिर्जे की गल लै लै, भी तू गया उत्थे तू भाई शहबा नू कढ लिया, मेरे छले डूढ़ किलोमीटर पिंड रह गया घर आके छौ गया, मेरे छले उत्थे जंड थले छौ गया, मुड़ के बढ़ता अगले ने। अच्छा जिहड़ा हीर ते रांझा होए है, लै 12 साल मेरा छले उन्हां दीआं मझां चरांदा रहा, पर जिहड़ी चूरी कुट के लियांदी सी ना हीर, जनानियां बंदे नू लक्कों लै लैंदियां भी गल सुण लै जिन्ना मर्जी होवे, यार वह मानक दा गणा नहीं, आशक फड़ के तेछे नू जावे परबत चीरी, ओ फरियाद ओ शीरी शीरी, यार नहर कढ लिया मुड़ के मेरे छले ने बरबाद है, गलत गल है यार। पर आशक नहीं होया मैनू, सारे आशकां चों मिर्जा कैंट बंदा लगता है। यार गल सुण लै, जे तू नवा इतिहास पैदा करना है, तैनू लगता भी जुगियां जुगियंतरां तक तेरा आशकां दी नां लिस्ट च ना आ जाए, तो फिर तू बन जा रांझा। पर ना यार मेरा छला 12 साल मौले कौन हकू, रांझा नहीं यार, रांझा तो भी फेल है नाले, अजकल इन्ना आशकों को कितने टाइम मेरे छले का 12 साल, अजकल दे आशक तो कहते 12 मिनट च इधर उधर काम हो जाए, ठीक है ना। अजकल दे आशकों की गल करो, शहर चो नंबर 1 तो मैं मिर्जा लगता, मैं कहना भी क्यों ना हो बे ना, तो हो बे मिर्जे का जोड़ा इतिहास है यह मेरा छले रिपीट कर जाए, मिर्जा ही बन जा तू, ठीक है ठीक है। नहीं मैं तैनू पुछदा मेरे छले, मैं आपदे आपनू पुछ रहा भी ठीक है, मेरे छले बुरो बोलता नहीं, अच्छा ठीक है दिमाग ने कहता ठीक है, बस हूँ तू मिर्जा बन जा। वो को मेरे छले को तीर, तो अपने को मेरे छले की तित्र मारन वाली वन तू छमीरे होने मेरे छालियां, जो भी होंगे ना हो बे मिर्जा मेरा छाला फाइनल है वटते पे, लै भी गल छोड़ लै, अज तो तू आपदे आप मिर्जा समझना है, ठीक है ना, क्यों बई बन जा मिर्जा, दछ दियो नजारे लियो। क्या बात है, मेरा छाला मिर्जा मिर्जा ही सी, जदों कहिंदे मिर्जा शहबा नू कढ के बक्की कोल आया, ते बक्की ते बैठन लग्या, ते अगों बक्की ने फरमाया भैण दिया खसमा दो जाने नहीं खिचे जाने, गाल कढ़ी बक्की ने, ओ मेरे छलिया कतीड़ा चुप कर जा, ओए चुप कर जा, तेरी क्यों मौत लिखी है मेरे हथों, कर गया फिर मेरे छले ने चड्डियां च पूछ लै ली फिर, या होया अरे ओ कहिंदे चढ़ दे मेरी जे बड़ी पापी लैंदी थम, बे मैं कदे ना द्योर बंगारिया, बे जट्टा कदे ना आयो कम, बे मेरे छले पठे पुठे बढ़ लिया ते नाले मैया दे नभा, बे जट्टा हाय हाय मेरे छले दा जट हब गया मेरे छले, या
ਓ ਫੋਨ ਕਿਹਦਾ ਆ ਗਿਆ ਪੂਟੋ ਦਾ ਹੈਲੋ ਪਹਿਲੀ ਭਾਦੋ ਨੂੰ ਮੇਰੇ ਛਾਲੇ ਦਿਆਂ ਨੂੰ ਉਹਨਾਂ ਨੂੰ ਪਤਾ ਨੀ ਵੀ ਤੇਰਾ ਮੇਰਾ ਪਿਆਰ ਚੱਲਦਾ ਲਵ ਚੱਲ ਰਿਹਾ ਹਾਂ ਗੱਲ ਸੁਣਨੀ ਅੱਜ ਤੋਂ ਮੈਂ ਮਰ ਗਿਆ ਮਿਰਜਾ ਤੇ ਤੂੰ ਅੱਜ ਤਾਂ ਭੂਟੋ ਬਦਲ ਕੇ ਤੇਰਾ ਨਾਂ ਰੱਖਤਾ ਮੈਂ ਸ਼ੈਬਾ ਠੀਕ ਹੈ ਨਾ ਹੈਲੋ ਤਿਆਰ ਹੋ ਜਾ ਮੈਂ ਕੱਢਣ ਆ ਰਿਹਾ ਸ਼ਮੀਰੇ ਹੁਣਾਂ ਨੂੰ ਕਹਿੰਦੇ ਨੀ ਹੈਲੋ ਕਹਿੰਦੇ ਸ਼ਮੀਰੇ ਹੁਣਾਂ ਨੂੰ ਇਹਨਾਂ ਨੂੰ ਕਹਿ ਵੇਰੇ ਮੈਂ ਤੈਨੂੰ ਸ਼ੈਬਾ ਸਮਝਣ ਲੱਗ ਗਿਆ ਨੀ ਮੇਰੇ ਛੜਾ ਦੀ ਬੱਕੀ ਹੁਣ ਕਿੱਥੋਂ ਮੈਂ ਅਵੇਲੇਬਲ ਕਰਾਂ ਇੱਥੇ ਬੱਕੀ ਦੀ ਸਪਸ਼ਟੀ ਕਰ ਰਿਹਾ ਇਸ ਗੱਲ ਦਾ ਬੱਕੀ ਨੂੰ ਮੈਂ ਕੋਈ ਨਾ ਕੋਈ ਸਾਧਨ ਲੈ ਕੇ ਪਹੁੰਚੋ ਜ਼ਰੂਰ ਠੀਕ ਹੈ ਨਾ ਲੀੜੇ ਲੂੜੇ ਪੈਕ ਕਰ ਲੈ ਜੋ ਸੋਨਾ ਛੱਪਾ ਪੈਸਾ ਤੇ ਲੈ ਸਭ ਇਕੱਠਾ ਕਰ ਲੈ ਨਾਲੇ ਸ਼ਮੀਰੇ ਹੁਣਾਂ ਨੂੰ ਦੱਸਦੀ ਨੀ ਆ ਰਿਹਾ ਕਿ ਤੁਹਾਡਾ ਜੀਜਾ ਸਾਡੀ ਸ਼ੇਵਾ ਨੂੰ ਲੈਣ ਅੱਗੇ ਤਾਂ ਇਹਨਾਂ ਨੇ ਮੈਨੂੰ ਜੰਡ ਥੱਲੇ ਦਿੱਤਾ ਸੀ ਮਾਰ ਇਹਦੀ ਮਾਰਨ ਮੇਰੇ ਛਾਲਿਆਂ ਦੇ ਤਿੱਤਰ ਮਾਰਨ ਵਾਲੀ ਦੇ ਮਾਰ ਮਾਰ ਕੇ ਗੋਲੀਆਂ ਖੁਰਕ ਰਹਿ ਲੈ ਲਾਤੀ ਤੇ ਮੈਨੂੰ ਮਿਰਜਾ ਨਾ ਕਹੀ ਠੀਕ ਹੈ ਹੈਲੋ ਅੱਗੇ ਤਾਂ ਜਿਹੜਾ ਹੋਣਾ ਸੀ ਗਿਆ ਮੇਰਾ ਛਾਲਾ ਹੋ ਐਤਕੀ ਤੂੰ ਐ ਕਰ ਸ਼ਹਿਵਾ ਕੇ ਬੁੜੇ ਨੂੰ ਜਾਣੀ ਕਿ ਭੂਟੋ ਦੇ ਪਿਓ ਨੂੰ ਫੋਨ ਠੋਕ ਮੇਰੇ ਛਾਲੇ ਨੂੰ ਡਾਇਰੈਕਟ ਧਮਕੀ ਦੇ ਗੰਨ ਤੇਰੇ ਕੋਲ ਮੇਰਾ ਛਾਲਾ ਪਿੰਡ ਫੂਕ ਦੂੰ ਲਾ ਦੇ ਫੋਨ ਡਰਨ ਦੀ ਕੋਈ ਲੋੜ ਨਹੀਂ ਠੀਕ ਹੈ ਨਾ ਮੇਰੇ ਛਾਲਾ ਤੇਰੇ ਟਰੇ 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 ਮੇਰਾ ਛਾਲਾ ਚੌਰਾ ਵੇਖ ਕਿਹੜੀ ਰਿੰਗ ਟੋਨ ਲਵਾਈ ਬੈਠਾ ਹੈਲੋ ਹੈਲੋ ਕੌਣ ਬੋਲਦਾ ਤੂੰ ਆ ਮੂਰਾ ਤਿਆਰ ਹੋ ਜਾਵੇ ਮੈਂ ਤੁਹਾਡੀ ਕੁੜੀ ਨੂੰ ਕੱਢਣ ਆ ਰਿਹਾ ਮੇਰਾ ਛਾਲਿਆ ਆਹੋ ਮੇਰੀ ਗੱਲ ਸੁਣ ਲਾ ਤੂੰ ਸ਼ਹਿਬਾ ਦੇ ਭਾਈ ਸਾਰੇ ਵਿਆਹੇ ਹੋਏ ਤੇ ਐਤਕੀ ਸਾਰੇ ਕੁਵਾਰੇ ਨੇ ਇਹ ਜਾਂ ਕੁਝ ਹੋਊਗਾ ਤੂੰ ਸੋਚ ਨਹੀਂ ਸਕਦਾ ਓਏ ਤੂੰ ਦੇਖੀ ਜਾਊ ਆ ਰਿਹਾ ਹੋ ਮੈਂ ਤੇਰੀ ਲਟਕੀ ਨੂੰ ਕੱਢਣ ਆ ਜਾ ਫਿਰ ਅਸੀਂ ਵੀ ਤਿਆਰ ਆ ਫਿਰ ਆ ਗਿਆ ਓ ਨੋ ਓਏ ਸ਼ਮੀਰ ਓਏ ਜਿੰਦਿਆ ਓਏ ਛੇਤੀ ਆ ਜਾ ਆਪਣੀ ਕੁੜੀ ਨੂੰ ਛੋਟੀ ਨੂੰ ਕੱਢਣ ਆ ਰਿਹਾ ਮਿਰਜਾ ਸਾਰੇ ਜੰਦਾ ਲਾ ਲੋ ਘਰ ਨੂੰ ਜੰਦਾ ਦੇਤੀ ਧਮਕੀ ਚੱਲ ਰਾਸਤਾ ਬਲੋਕ ਕਰ ਦੋ ਡੰਗਾ ਚੱਕ ਲੈ ਮੇਰੇ ਸਾਲੇ ਦਾ ਫਿਕਰ ਨਾ ਕਰ ਸਾਰੀ ਗਲੀ ਬਲੋਕ ਕਰਤੀ ਜਿਹੜਾ ਕੋਈ ਹੋਰ ਹੈਗਾ ਬੰਦੇ ਸਾਰੇ ਵਾਲੂ ਉੱਥੇ ਦੇ ਦੋ ਸਾਰੇ ਛਾਲੇ ਜਿੰਦੇ ਠੋਕੀ ਬੈਠੇ ਆ ਇਹਨਾਂ ਨੂੰ ਆਏ ਨਹੀਂ ਪਤਾ ਮੇਰੇ ਛਾਲੇ ਭੜੋਲੇ 'ਚ ਬੰਦ ਕਰ ਲਿਓ ਅਤੇ ਜਿਹਨੇ ਜਾਣਾ ਲਾਹੌਰ ਪਹੁੰਚ ਜਾਂਦੇ ਅਗਲੇ ਮੇਰੇ ਛਾਲੇ ਵੱਡੇ ਬਣੇ ਹੈ ਟੇਰੇ ਸ਼ੇਵਾ ਆ ਜਾ ਆ ਗਿਆ ਤੇਰਾ ਮਿਰਜਾ ਬਸ ਮੈਂ ਕੱਪੜੇ ਬੰਨ ਕੇ ਆ ਗਈ ਬਸ ਤਾਂ ਸਾਰਾ ਨਿੱਕੜ ਛੁੱਕੜ ਚੱਕ ਲਿਆ ਮੇਰੇ ਛਾਲੇ ਦੀਗੇ ਆ ਗਈ ਹਾਂ
ਨਹੀਂ ਜੀਜਾ ਨਹੀਂ ਮਰ ਜਾ ਮੈਂ ਮੇਰੇ ਛਾਲੇ ਦੀ ਆ ਜਾ ਬਸ ਆ ਜਾ ਇੱਧਰ ਪੌੜੀ ਲੱਗੀ ਆ ਜਾ ਮੇਰੇ ਗੱਲ ਸੁਣ ਮੈਂ ਕੱਪੜੇ ਦਾ ਦੋ ਆਪਾਂ ਇੱਕ ਕਰ ਲਿਆ ਹੀ ਹਾਂ ਉਹ ਤੇ ਫਿਰ ਘੋੜੀ ਕਿੱਥੇ ਆ ਗਈ ਆ ਕੀ ਆ ਮੇਰੇ ਛਾਲੇ ਦੀ ਲੋ ਤੇ ਫਿਰ ਉਹ ਘੋੜ ਤੇ ਲਈ ਕੋਣੀ ਗੋਇਆ ਸਾਰਾ ਪ੍ਰਬੰਧ ਹੌਈ ਬੋਲ ਮੇਰੇ ਛਾਲੇ ਦੇ ਛੁੱਡਲ ਉੱਤੇ ਬੈਠਿਆ ਆ ਜਾ ਲੈ ਪਰ ਪਹਿਲੇ ਪੋਟਲੀ ਫੜ ਆ ਜਾ ਕਰਿਆ ਆ ਜਾ ਮੇਰੇ ਛਾਲੇ ਦੀ ਆ ਜਾ ਮੈਂ ਡੋਗਣ ਆਪਾਂ ਲੈ ਆਏ ਕਿਵੇਂ ਡਿੱਗ ਫੂ ਸੜੇ ਜੇਠ ਨੇ ਉੱਚੀ ਨੀ ਤੇ ਡਿੱਗੀ ਤੇ ਫਿਰ ਅੰਦਰ ਦੇਖਿਆ ਹੌਈ ਬੋਲ ਪਾਪੇ ਹੁਣੀ ਤਾਂ ਮੇਰੇ ਛਾਲੇ ਉੱਧਰ ਬੈਠੇ ਬਸ ਆ ਜਾ ਜੀ हौली बोला मेरे छाले दिगे क्यों आ चलिया कर लो जो कुछ हुंदा आ ले चलिया थोड़ी छोटी साहिबा नूं कढ के मेरे सालिया बंदूक हथ च आ ਸ਼ਾਰਾ ਪਿੰਡ ਫੂਕ ਦੂੰ ਮੇਰਿਆ ਛਾਲਿਆ ਪਹਿਲਾਂ ਵਾਲਾ ਮਿਰਜਾ ਤਾਂ ਜਾਣ ਲਈ ਨਵੇਂ ਜਿਗ ਦਾ ਮਿਰਜਾ ਮੇਰਿਆ ਛਾਲਿਆ ਛੰਨੀ ਛੰਨੀ ਕਰ ਦੂੰ ਆ ਜਾ ਨਹੀਂ ਪੂਠ ਛੇ ਬਾ ਮੇਰੇ ਛਾਲੇ ਦੀ ਆਈ ਲਵ ਯੂ ਆ ਜਾ ਪਿਆ ਪਿਆ ਮੇਰੇ ਸਾਲੇ ਦਾ ਡਰ ਗਿਆ ਹੱਥ ਨੂੰ ਹੋ ਗਿਆ ਬੈਠੇ ਮੈਠੇ ਨੂੰ ਆਈ ਨਹੀਂ ਹੈਗੇ ਆਜੋ ਮੇਰੇ ਸਾਲ ਦਾ ਵੱਡਾ ਮਿਰਜਾ ਆ ਦੇਖ ਮੇਰੇ ਕਿਵੇਂ ਪਿਆ ਆਪਣੀ ਇੱਜ਼ਤ ਕੀ ਰਹਿੰਦੀ ਡਰ ਗਿਆ ਮੇਰੇ ਸਾਲਦਾ ਆਈ ਨੀ ਤਾਂ ਇਹ ਕੋਈ ਬਹੁਤੀਆਂ ਵਧੀਆ ਗੱਲਾਂ ਨੀ ਹੈਗੀਆਂ ਸਾਲਾ ਦੇ ਕੇ ਧਮਕੀ ਆਇਆ ਨੀ ਡਰ ਗਿਆ ਕਣਾਸਾ ਬਾਹਰ ਖੋਲਾਂ ਕੁੜੀਆਂ ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਕੀ ਹੋ ਗਿਆ ਬਾਪੂ ਉਹ ਤੁਹਾਡੀ ਭੈਣ ਦੀ ਉਹ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਨੇ ਗੁੰਡੇ ਕਾਂਡੇ ਲੱਗਦਾ ਆਪਣੀ ਦਾ ਕੁੜੀ ਭੱਜ ਗਈ ਨੱਕ ਫੱਡੀ ਗਈ ਆਪਣੀ ਨੱਕ ਓਏ ਕੋਈ ਨਹੀਂ ਪਾਪਾ ਯਾਰ ਕੁੜੀ ਭੱਜ ਗਈ ਫਿਰ ਕੀ ਹੋ ਗਿਆ ਲੋਕਾਂ ਦੀਆਂ ਕੁੜੀਆਂ ਨਿਕਲਦੀਆਂ ਨੇ ਕੋਈ ਨਹੀਂ ਹੈ ਤੂੰ ਟੈਨਸ਼ਨ ਨਾ ਲੈ ਤੇਰਾ ਸ਼ੇਰ ਪੁੱਤ ਪਤਾਲ 'ਚ ਵੀ ਭੱਜ ਲਿਆ ਸਾਲਿਆ ਇੱਥੋਂ ਦਾ ਤੇਤੋਂ ਬਚਾਈ ਨਹੀਂ ਗਈ ਪਤਾਲ 'ਚੋਂ ਗਲੱਬ ਲਿਆ ਛੱਡ ਮੈਨੂੰ ਇਹ ਕਰਨਾ ਪਊ ਕੁਛ ਓਏ ਆ ਜਾ ਹੁਣ ਤੂੰ ਸਾਲਿਆ ਜਿੰਦੀਆ ਹੌੜਾ ਚ ਕੀ ਫਿਰਦਾ ਕਰਾਤੀ ਬੇਇੱਜ਼ਤੀ ਮੇਰੇ ਸਾਲੇ ਦਾ ਨੱਕ ਬਣਾਤਾ ਹੁਣ ਮੈਂ ਕਿਹਨੂੰ ਦਿਖਾਉਂਗਾ ਇਹ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਜਿਹੜਾ ਕੁੜੀ ਕੱਢ ਕੇ ਲੈ ਕੇ ਸਾਨੂੰ ਬਿਨਾਂ ਦੱਸੇ ਕੋਈ ਤਾਂ ਵਾਰਨਿੰਗ ਦੇਣੀ ਚਾਹੀਦੀ ਸੀ ਉਹਨੂੰ ਕੁਛ ਤਾਂ ਦੱਸਣਾ ਚਾਹੀਦਾ ਸੀ ਮੈਂ ਆ ਰਹੇ ਉਹ ਲੰਡੂਆ ਭਾਪਾ ਵਾਰਨਿੰਗ ਦਿੱਤੀ ਤਾਂ ਸੀਗੀ ਉਹਨੇ ਤੈਨੂੰ ਸਾਲਿਆ ਜ਼ਿਆਦਾ ਪਤਾ ਜਦੋਂ ਮੈਂ ਗੱਲ ਕਰ ਰਿਹਾ ਵਾਰਨਿੰਗ ਦਿੱਤੀ ਸੀ ਉਹ ਤਾਂ ਸਾਲਾ ਦੂਜੇ ਲੋਡੇ ਲੈ ਗਿਆ ਕਾਲੇ ਕੱਛਿਆਂ ਵਾਲੇ ਮੰਗ ਪਈ ਗਏ ਕੁਣੀ ਨੂੰ ਆਪਣੀ ਨੂੰ ਥੋੜ੍ਹਾ ਮੋਟਾ ਦੱਸਣਾ ਤਾਂ ਫਰਜ਼ ਬਣਦਾ ਸੀ ਆ ਜਾਓ ਹੁਣ ਫਿਰ ਸਾਲਾ ਕੰਮ ਖਰਾਬ ਹੋ ਗਿਆ ਨਹੀਂ ਗੱਲ ਸੋਣਾ ਟਰੈਕਟਰ ਕੱਢ ਲੈ ਟਰੈਕਟਰ ਠੀਕ ਆ ਇਹਨੂੰ ਸਾਲਾ ਇਹਦਾ ਕੀ ਫਾਇਦਾ ਭਾਲ ਲਈਏ ਬਾਪਾ ਹਾਂ ਟੈਨਸ਼ਨ ਨਾ ਲੈ ਰਾਖ ਨੂੰ ਭੈਣ ਦੀ ਚੁੱਪ ਕਰ ਜਾ ਮੇਰੇ ਸੁਣਦਿਆਂ ਸੁੱਤਾ ਪੈ ਰਿਹਾ ਤੇਰੀ ਛੋਟੀ ਭੈਣ ਨੂੰ ਕੱਢ ਕੇ ਲੈ ਗਿਆ ਤੇਰੀ ਛੋਟੀ ਭੈਣ ਨੂੰ ਸਾਇਆ ਮੇਰੇ ਸੁਣਦਾ ਲੱਡੂ ਤੂੰ ਖੜ ਇੱਥੇ ਤੇ ਮੈਂ ਸ਼ਾਦਨ ਦਾ ਇੰਤਜ਼ਾਮ ਕਰਕੇ ਆਉਣਾ ਠੀਕ ਹੈ ਤੂੰ ਇੱਥੇ ਖੜ ਜਾ ਠੀਕ ਹੈ ਓਏ ਆ ਜਾ ਬੱਬੂ ਛੇ ਮੜਾ ਜਾ ਆ ਗਿਆ ਆ ਗਈ ਕੀ ਹਾਲ ਚਾਲ ਹੈ ਲੈ ਰਾਫੜ ਕਿਵੇਂ ਲਈ ਫਿਰਦਾ ਓਹੋ ਅੱਜ ਤੋਂ ਮੈਂ ਕੈਲਾ ਨਹੀਂ ਮਿਰਜਾ ਬਣ ਚੁੱਕਿਆ ਨਵੇਂ ਯੁੱਗ ਦਾ ਮਿਰਜਾ ਅੱਛਾ ਗੱਲ ਛੋੜ ਉਹ ਮੈਂ ਸ਼ੇਵਾ ਨੂੰ ਵੀ ਕੱਢ ਲਿਆ ਆ ਤੇ ਮੈਨੂੰ ਆਪਣਾ ਆਇਆ ਵੀ ਮੇਰੀ ਛਾਲੀ ਹੈ ਜਿਹੜੀ ਉਹਦਾ ਮੈਂ ਨਾਂ ਰੱਖਤਾ ਭੂਟੋ ਬਦਲ ਕੇ ਸ਼ੇਵਾ ਹੀਰ ਰਾਂਝਾ ਸੱਸੀ ਪੁੰਨੂ ਕਿੰਨੇ ਆਸ਼ਕ ਹੋਇਆ ਉਦੋਂ ਬਾਅਦ ਕੋਈ ਇਤਿਹਾਸ 'ਚ ਆਸ਼ਕ ਨਹੀਂ ਹੋਇਆ ਹੁਣ ਮੈਂ ਨਵਾਂ ਜਿਹੜਾ ਯੁੱਗ ਆ ਇਹ ਪੈਦਾ ਕਰ ਰਿਹਾ ਜੇ ਇਹ ਜਦੋਂ ਮੇਰਾ ਕਿੱਸਾ ਛਪੂ ਇਹਦੇ ਵਿੱਚ ਤੇਰਾ ਨਾਂ ਵੀ ਆਊ ਵੀ ਜਿਹੜਾ ਨਵੇਂ ਯੁੱਗ ਦਾ ਮਿਰਜਾ ਸੀ ਘੋੜੀ ਲੈ ਕੇ ਗਿਆ ਸੀਗਾ ਬੱਬੂ ਤੋਂ ਇਤਿਹਾਸ ਦੇ ਵਿੱਚ ਦਰਜ ਹੋਊਗਾ ਮੈਨੂੰ ਐਂ ਦੱਸ ਵੀ ਘੋੜੀ ਵੇਚਣੀ ਆ ਤੂੰ ਆਪ ਕਿਆ ਹੋਇਆ ਬਣ ਗਈ ਗੱਲ ਫਿਰ ਕਿੰਨੇ ਦੀ ਵੇਚਣੀ ਹੈ 15 ਲੱਖ ਦੀ 15 ਲੱਖ ਦੀ ਜੇ ਤੇਰੀ ਮਿਹਨਤ ਮਤਾਜ ਕਰਾਂ ਕਿੰਨਾ ਕੁ ਘੱਟ ਜਾਏਗਾ ਰੇਟ 200
जे तेरे पैर ही हाथ लावा फिर जे मैं लेट लोट के तेरी मेहनत मताज करा फिर बड़ा करता 500 कटा देंगे नहीं यार 500 नहीं बब्बू मेरी गल सुन शब्द हैगा महंगा मिर्जा मेरा छड़ा 15 लाख वाला है मेहनत मताज करके भी 500 ही घटे रेट फाइनल ला दी ਉਦੂ ਵੱਧ ਨਹੀਂ ਠੀਕ ਹੈ ਅੱਛਾ ਗੱਲ ਸੁਣ ਬੱਬੂ ਤੂੰ ਮੰਗਦਾ 15 ਲੱਖ ਨਾ ਤੇਰੀ ਨਾ ਮੇਰੀ ਸ਼ਵਾ ਥਰਸਾ ਸਿਰੇ ਤੇ ਗੰਢ ਰੁਪਈਆ 5000 ਦਿੰਦਾ ਮੈਂ ਉਹ 5000 ਦੀ ਤਾਂ ਕਹਿਲਾ ਕਦੀ ਨਹੀਂ ਆਉਂਦੀ ਯਾਰ ਉਹ ਯਾਰ ਦੇ ਦੇ ਫਿਰ 2 ਦਿਨ ਮੰਗ ਵੀ ਦੇ ਦੇ ਯਾਰ ਤੂੰ ਮਰਾਉਣੀਆਂ ਕੋੜੀਆਂ ਸੀ ਉਹ ਜਾ ਯਾਰ ਮੇਰੇ ਸਾਲ ਦਾ ਦੇਰੀ ਤੋੜਤਾ ਮੇਰੇ ਛਾਲੇ ਦਾ ਸ਼ੇਵਾ ਇੱਥੇ ਖੜ ਜਾ ਸ਼ੇਵਾ ਖੜ ਜਾ ਇੱਥੇ ਮੇਰੇ ਛਾਲੇ ਦੀ ਲੰਡੀ ਬੁੱਚ ਵੀ ਤੁਰੀ ਫਿਰਦੀ ਹੈ ਸ਼ਹਿਰ ਤੇ ਹੋ ਜਾ ਬੜ ਜਾ ਯਾਰ ਹਾਏ ਹੁਕੂ ਹਾਏ ਹੁਕੂ ਹਾਏ ਹਾਏ ਕੋਈ ਸ਼ੈਵਾ ਮੇਰੇ ਸ਼ਾਮਣੇ ਵੀ ਮੇਰਾ ਦਿਲ ਲਈ ਜਾਏ ਗੱਲ ਸੁਣ ਟਾਈਮ ਤਾਂ ਲੱਗ ਗਿਆ ਸ਼ਬਦਾ ਕਰਨ ਲੱਗਿਆ ਸੀ ਉਹ ਮੈਂ ਲਾਤਾ ਸੀ ਰੁਪਈਆ 14 ਲੱਖ ਰੁਪਈਆ 200 ਤੇ ਅੜੀ ਰਹਿ ਗਈ ਤੇ ਆਪਣਾ ਮੇਰਾ ਸ਼ਾਲਾ ਕੋਈ ਨਾ ਕੋਈ ਇੰਤਜ਼ਾਮ ਮੈਂ ਕਰਦਾ ਸ਼ੈਵਾ ਜਾ ਉੱਠ ਕੇ ਚੱਲ ਗਈ ਠੀਕ ਹੈ ਆ ਜਾ ਮੇਰੇ ਸ਼ਾਲੇ ਦੇ ਮਾਇਣੀ ਕੋੜ ਤੋਂ ਬਿਨਾ ਜਾਣਾ ਫਿਰ ਮੈਂ ਤਾਂ ਭੱਗ ਜਾ ਵਾਪਸ ਮਾਇਣੀ ਜਾਂਦੇ ਇਹ ਮੇਰੇ ਸ਼ਾਲੇ ਦੇ ਘਰੇ ਵਾਗੇ ਤੇਰੇ ਪਿਓ ਵਰਗੇ ਹੁਣ ਕੁੱਟਣਗੇ ਹੈ ਜਾਣਾ ਨਹੀਂ ਮੈਂ ਕਰਦਾ ਇੰਤਜ਼ਾਮ ਸ਼ੈਵਾ ਆ ਜਾ ਮੇਰੇ ਸ਼ਾਲੇ ਦੇ ਮੈਂ ਇੰਤਜ਼ਾਮ ਕਰਦਾ ਠੀਕ ਹੈ ਨਾ ਆ ਜਾ ਪੈਰ ਪੱਟੀ ਆ ਉਧਰੋਂ ਘਰੇ ਪਤਾ ਲੱਗ ਗਿਆ ਮੇਰੇ ਸ਼ਾਲੇ ਗੜਾਸ਼ੇ ਲੈ ਕੇ ਮਗਰ ਆ ਜਾਣਗੇ ਫੂਕ ਵੀ ਮੇਰੇ ਸ਼ਾਲੇ ਨੂੰ ਠੀਕ ਹੈ ਨਾ ਆ ਜਾ ਤੂੰ ਕਰ ਡਰਨਾ ਸ਼ੈਵਾ ਯਾ ਵੇ ਮੇਰੀ ਗੱਲ ਛੇੜ ਲੈ ਦੇਖ ਕਿੱਧਰ ਰੂੜੀਆਂ ਵਿੱਚ ਦੀ ਬਾੜ ਲੈ ਵੇ ਹੇ ਮੇਰੇ ਛੜਦਾ ਮਿਰਦਾ ਵੇਲੀ ਖੱਪਣ ਪੜੂ ਸ਼ੈਵਾ ਵਾ ਰਕੇ ਆੜ ਕੇ ਮ ਕਰ ਦੇਨੇ ਰਕੇ ਆੜ ਹੈ ਤੇਰੇ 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 ਰੇ ਪਰਨ ਨੂੰ ਮੇਰੇ ਸ਼ਹਿਰੇ ਦਾ ਸ਼ਹਿਰੀ ਦੁਨੀਆ ਨੂੰ ਠੀਕ ਹੈ ਰੇ ਜੀਜਾ ਹੈ ਮੈਂ ਸੁਣਿਆ ਵੀ ਸੋਡੇ ਹਵੇਲੀ ਵੀ ਹੁੰਦੀ ਸੀ ਹਨਾ ਪ੍ਰਾਣੀ ਹੈ ਲੈ ਗੱਲ ਸੁਣ ਮੇਰੇ ਸ਼ਾਲੇ ਦੀ ਜਿਹੜੀ ਆਪਣੇ ਹਵੇਲੀ ਹੁੰਦੀ ਸੀ ਤੈਨੂੰ ਮੈਂ ਕੀ ਸ਼ਿਫਤਾਂ ਦੱਸਿਆ ਉਹਦੇ ਚ ਤਾਂ ਬਾਲਾ ਕੁਛ ਸੀ ਗੁਫਾ ਸੀ ਮਤਲਬ ਹਾਂ ਵਿੱਚ ਉਹਦੇ ਗੁਫਾ ਸੀ ਜਦੋਂ ਗੁਫਾ ਚ ਵੜਦੇ ਸੀ ਮੈਂ ਯਾਰ ਵੀ ਏਅਰ ਕੰਡੀਸ਼ਨ ਦੀ ਲੋੜ ਨਹੀਂ ਸੀ ਠੰਡੀਆਂ ਹਵਾਵਾਂ ਵਗਦੀਆਂ ਸੀ ਰੋਟੀ ਚ ਪਾਣੀ ਮੇਰਾ ਛੜਾ ਵਿੱਚ ਬਹਿ ਕੇ ਖਾਣ ਦਾ ਨਜ਼ਾਰਾ ਆ ਜਾਂਦਾ ਸੀ ਠੀਕ ਹੈ ਨਾ ਬਾਲੀ ਵਧੀਆ ਸੀ ਹਵੇਲੀ ਸਾਡੀ ਹਵੇਲੀ ਦੀਆਂ ਗੱਲਾਂ ਮੇਰੇ ਛਾਲੇ ਦੀਆਂ ਦੂਰ ਦੂਰ ਤੱਕ ਹੁੰਦੀਆਂ ਹੁੰਦੀਆਂ ਸੀ ਅਗਲਾ ਕਹਿੰਦਾ ਸੀ ਕੀ ਫਲਾਨਿਆ ਮਿਰਜੇ ਕੀ ਹਵੇਲੀ ਹੈ ਕੀ ਫਲਾਨਿਆ ਮਿਰਜਾ ਕੀ ਹਵੇਲੀ ਹੈ ਮੈਨੂੰ ਤਾਂ ਮੇਰੇ ਛਾਲੇ ਰਿਸ਼ਤੇ ਦੇ ਰਿਸ਼ਤੇ ਵੀ ਆਉਂਦੇ ਸੀ ਰਿਸ਼ਤੇ ਇੱਧਰੋਂ ਵੀ ਤੇ ਰਿਸ਼ਤੇ ਇੱਧਰੋਂ ਵੀ ਬੋਲੇ ਰਿਸ਼ਤੇ ਆਉਂਦੇ ਸੀ ਮੈਨੂੰ ਠੀਕ ਹੈ ਨਾ ਯਾਰ ਫਿਰ ਤੂੰ ਛੇਵੇਂ ਤੇ ਮੈਂ ਮਿਰਜੇ ਯਾਰ ਵੇ ਦੇ ਰੇ ਠਹਿਰੇ ਦੇ ਤੈਨੂੰ ਭੁਲੇਖਾ ਪੈ ਗਿਆ ਇਹ ਸੱਪ ਨੀ ਮੈਂ ਡਰੀ ਜਾਂਦੀ ਆ ਮੇਰੇ ਥੇਲੇ ਦੀ ਛੁੱਡੇ ਜਨਾਨੀ ਨੇ ਹੋਏ ਵੇ ਮੇਰੇ ਛੇ ਦੀ ਡਰਦੇ ਨੀ ਹੁੰਦੇ ਸੀ ਮੇਰੇ ਛੇ ਦੀ ਨੇ ਮੈਨੂੰ ਵੀ ਡਰਿਆ ਕੇ ਰੱਖਤਾ ਸੀ ਠੀਕ ਹੈ ਨਾ ਦਬੂਖ ਮੇਰੇ ਹੁੰਦੇ ਡਰਨ ਦੀ ਲੋੜ ਨੀ ਅੱਛਾ ਗੱਲ ਛੱਡ ਇੱਕ ਵਾਰੀ ਛਿਪ ਤੇ ਛਪਣੀ ਦਾ ਪੈ ਗਿਆ ਪਿਆਰ ਛਿਪ ਤੇ ਛਪਣੀ ਪਿਆਰ ਤੋਂ ਬਾਅਦ ਚ ਆਪਸ ਲੜ ਪਏ ਮੈਨੂੰ ਤੂੰ ਇਹ ਗੱਲ ਦਾ ਸਪਸ਼ਟੀਕਰਨ ਕਰ ਰਿਹਾ ਵੀ ਜ਼ਹਿਰ ਕੀ ਚਵਾਲੀ ਹੁੰਦੀ ਹੈ ਤੁਰੀ ਆ ਰਹੀ ਮਗਰ ਦਵਾ ਬੌੜੀ ਮਿਰਜਿਆ ਵੇ ਮਾਪਿਆਂ ਵਿਆਹ ਧਰ ਦਿੱਤਾ ਮੇਰਾ ਛੇਵਾ ਤੇਰੀ ਵੇਟ ਕਰ ਰਹੀ ਆਪਾਂ ਤੂੰ ਛੇਵਾ ਮੈਂ ਮਰਿਆ ਤੈਨੂੰ ਵੀ ਮੇਰੇ ਨਾਲ ਹੀ ਦਫਨਾਇਆ ਜਾਊਗਾ ਨੀ ਹੈਲੋ ਮੇਰੀ ਗੱਲ ਸੁਣ ਲੋਕ ਤੇਰੀ ਵੀ ਪੂਜਾ ਕਰਿਆ ਕਰਨਗੇ ਅੱਜ ਤੋਂ ਬਾਅਦ ਤੂੰ ਅਮਰ ਹੋ ਗਈ ਜੀ ਜੀ ਅਮਰ
ਵਿਕੀ ਜਾਂਦੀ ਆ ਤੈਨੂੰ ਵਿਆਹ ਹੋਇਆ ਬਦੂਕ ਆਪਣੇ ਕੋਲੇ ਆ ਮੇਰੀ ਗੱਲ ਛੱਡ ਡਰੀ ਐਤਕੀ ਨਹੀਂ ਡਰਨਾ ਨੀ ਵਿਆਹ ਦੇਖ ਮੇਰੇ ਛਾਲਾ ਪ੍ਰਣ ਨੂੰ ਕੱਲਿਆ ਕੱਲਿਆ ਹੈ ਮੇਰੇ ਛਾਲੇ ਦੇ ਹੈ ਮਿਰਜਾ ਨੀ ਇਹ ਪੈਸਟੀ ਕਰਨਾ ਜੀਜਾ ਨੀ ਮੈਂ ਮਿਰਜਾ ਤੂੰ ਛੇੜੀ ਛੱਜੇ ਪੈਸੇ ਛੱਜੇ ਪੈਸੇ ਪੈ ਜਾ ਇੱਥੇ ਇਹ ਹੈ ਘੋੜ ਗਈ ਹੈ ਇੱਥੇ ਆ ਜਾ ਹੈ ਮੇਰੇ ਸ਼ਹਿਰ ਦੇ ਨਾਲੇ ਮਿਰਜਾ ਬਣ ਰਿਹਾ ਛੇ ਬਹਿ ਜਾ ਤੂੰ ਕਰਾਂ ਉੜਦੀ ਵੇਖੀ ਦਾਨਾਬਾਦ ਪਹੁੰਚੀ ਲੈ ਕਿਉਂ ਨੀ ਹੈਲੋ ਲਿਖਿਆ ਜਾਊ ਉੱਡ ਜਾ ਹਵਾ ਚ ਮੇਰੇ ਛਾਲੇ ਦੀ ਪੱਠਿਆਂ ਨੂੰ ਜਾਂਦੀ ਹੈ ਮੇਰੇ ਛਾਲੇ ਦੀ ਭੁੱਖੜ ਵਾਦ ਆ ਰਿਹਾ ਨੀ ਹੈਲੋ ਮੇਰੇ ਛਾਲੇ ਦੀ ਭਜਾ ਰਿਹਾ ਮੈਂ ਠੀਕ ਹੈ ਨਾ ਮੇਰੇ ਛਾਲੇ ਦੀ ਜੱਟ ਦੀ ਬੱਕੀ ਆ ਇਹ ਓਏ ਮੈਂ ਪਿੰਡ ਨੂੰ ਫੂਕ ਦੂੰਗਾ ਯਾਰ ਚੱਲ ਨੀ ਚੱਲ ਪਾਪੇ ਹੁਣਾਂ ਦੀ ਆਈ ਸੀ ਦਿੱਤਾ ਸੀ ਕੋਈ ਨੀ ਮੈਂ ਪਿੰਡ ਫੂਕ ਦੂੰ ਪਿੰਡ ਮੇਰੇ ਛਾਲੇ ਦੇ ਹੈ ਖੱਬੇ ਕਰ ਲੈ ਨੀ ਕਾਰ ਆਉਂਦੀ ਆ ਮੇਰੇ ਛਾਲੇ ਦੀ ਕਿਆ ਵੇ ਕਿਆ ਤੋਰ ਲਿਆ ਮੇਰੇ ਗੱਲ ਸੁਣ ਲੈ ਆਪਣਾ ਇਤਿਹਾਸ ਬਦਲਤਾ ਮਿਰਜੇ ਤੇ ਛੇਵੇ ਦਾ ਅੱਗੇ ਮਿਰਜਾ ਚਲਾਉਂਦਾ ਸੀ ਘੋੜੀ ਹੁਣ ਤੂੰ ਚਲਾ ਰਹੀ ਆ ਨੀ ਹੋਰ ਛਵਾਦ ਆ ਰਿਹਾ ਨੀ ਮੇਰੇ ਛਲੇ ਦੀਏ ਮੈਂ ਤੇਰਾ ਮਿਰਜਾ ਮੇਰੇ ਛਲੇ ਦੀਏ ਲਿਖਾ ਜਾਣੀ ਆ ਮਿਰਜਾ ਸ਼ਾਹ ਕਹਿ ਕੇ ਗੱਲ ਸੁਣ ਆਪਣੇ ਨਾਂ ਤੇ ਫਿਲਮਾਂ ਬਣਨਗੀਆਂ ਗਿੱਪੀ ਕਰੇ ਵਾਲੇ ਨੀ ਤੇ ਇੰਨੀ ਵੇਰ ਕੋਣੀ ਆਪਣੇ ਨਾਂ ਤੇ ਫਿਲਮਾਂ ਬਣਾਉਣਗੇ ਨਵੇਂ ਯੁੱਗ ਦਾ ਮਿਰਜਾ ਬੋਲ ਭੌਂਕ ਨੀ ਤੂੰ ਤਾਂ ਮਰ ਜਾਏਗੀ ਮੇਰੇ ਛਾਲੇ ਦੀ ਉਦੋਂ ਮੈਂ ਵੀ ਮਰ ਜੂ ਬਾਅਦ ਚ ਬਹਿਣ ਲੀਗੇ ਜਦੋਂ ਇਹ ਤੂੰ ਪਹਿਲਾਂ ਮਰੇਗਾ ਕਿਆ ਨਾਲ ਹੀ ਮਰੇਗੀ ਤੂੰ ਤੂੰ ਕਿੰਨਾ ਤਾਂ ਵੱਡਾ ਫਿਰ ਮੈਂ ਨਾ ਵੱਡਾ ਛੋਟਾ ਨਹੀਂ ਗੋਲੀ ਵੱਡਾ ਛੋਟਾ ਨਹੀਂ ਦੇਖਦੀ ਠੀਕ ਹੈ ਨਾ ਨਾਲ ਹੀ ਮਰੂ ਮੇਰੀ ਗੱਲ ਸੁਣੀ ਹੈ ਬੜਬੜਾ ਕਿੰਨੇ ਸੋਹਣੇ ਲੱਗਦੇ ਹਨ ਹੋਰ ਮੇਰੇ ਛਾਲੇ ਲਿਆ ਕੇ ਲਿਆ ਤੇਰੇ ਆਸਤੇ ਕਹਿ ਲੈ ਗਿਆ ਅੱਜ ਉਹ ਛੇ ਮਰ ਜਾ ਲੈ ਗਿਆ ਯਾ ਹੋ ਪੱਠੇ ਪੁੱਠੇ ਮੇਰੀ ਗੱਲ ਸੁਣ ਆਪਾਂ ਜੰਡ ਥੱਲੇ ਪੈ ਜਾਂਗੇ ਇਹਨੂੰ ਜੰਡ ਨਾਲ ਬੰਨ ਦਿਆਂਗੇ ਠੀਕ ਹੈ ਨਾ ਸਾਹਿਬਾ ਦੋ ਦਿਨ ਹੋ ਗਏ ਮੈਂ ਛੁੱਤਾ ਨੀ ਕਦੇ ਆਰਾਮ ਨਾ ਕਰ ਲਗੇ ਦਰਖਤ ਤਾਂ ਸਾਰੇ ਵੜਤੇ ਨਾ ਟਾਲੀ ਨਾ ਬੋੜ ਨਾ ਹੋਰ ਜੰਡ ਜੁੰਡ ਹੈ ਨੀ ਮੇਰਾ ਸਾਲਾ ਇੱਥੇ ਕਦੇ ਬੇਰੀ ਬੁਰੀ ਥੱਲੇ ਆਰਾਮ ਕਰ ਲਿਆ ਮੈਂ ਤੇਰਾ ਮੈਨੂੰ ਨੀ ਪਤਾ ਜੰਡ ਥੱਲੇ ਮੇਰੇ ਛਾਲੇ ਦੀ ਦੋ ਦਿਨ ਹੋ ਗਏ ਮੈਂ ਛੁੱਤਾ ਆਹੋ ਮੈਂ ਸਮਝ ਗਿਆ ਵੀ ਆਪਣੀ ਚੋਰੀ ਦਾ ਫੇਰ ਹੀ ਬਣੂ ਜੇ ਆਪਾਂ ਜੀ ਮੇਰੇ ਗੱਲ ਸੁਣ ਜੇ ਕਿਤੇ ਮੇਰੇ ਛਾਲ ਗਏ ਤੇ ਤੇਰੇ ਭਾਪੇ ਹੋਣੀ ਮਗਰ ਆ ਕੇ ਫੇਰ ਮੈਨੂੰ ਪਿਛਲੇ ਜਨਮ ਚ ਮਾਰਿਆ ਸੀ ਆਪਣਾ ਬਾਈ ਓਏ ਇੱਥੇ ਕੋਈ ਜੰਡ ਹੈਗਾ ਜੰਡ ਹੈ ਨੀ ਕਦੇ ਜੋਗੇ ਵਾਲੀ ਰੋਹੀ ਚ ਚੱਲ ਨੀ ਮੇਰੇ ਛਾਲੇ ਦੀ ਜੋਗੇ ਵਾਲੀ ਰੋਹੀ ਚ ਕਰਦੇ ਸਿੱਧਾ
ਚੱਲ ਕਰੇ ਹੈ ਜੋਗੇ ਵਾਲੀ ਰੋਹਿਤ ਚੱਲ ਜੀ ਚੱਲ ਮੇਰੇ ਸਾਲੇ ਦੀ ਜੋਗੇ ਵਾਲੀ ਰੋਹਿਤ ਜੰਡ ਮਿਲ ਗਿਆ ਨਹੀਂ ਉੱਥੇ ਸ਼ੋਵਾਂਗੇ ਮੇਰੇ ਸਾਲੇ ਦੀ ਇਹ ਕਿਵੇਂ ਆ ਫਿਰ ਸ਼ਾਇਬਾ ਦੇਖ ਲੈ ਰਿਕਾਰਡ ਪੈਦਾ ਕਰਤੇ ਰਿਕਾਰਡ ਹਾਂ ਠੀਕ ਹੈ ਨਾ ਗੱਲ ਸੁਣ ਲੈ ਇੱਕ ਸ਼ਾਇਬਾ ਇੱਕ ਤਾਂ ਪੁਰਾਣੇ ਜਵਾਨੇ ਦਾ ਮਿਰਜ਼ਾ ਸ਼ਾਇਬਾ ਸੀ ਆਪਾਂ ਨਵੇਂ ਜਵਾਨੇ ਦੇ ਮਿਰਜ਼ਾ ਸ਼ਾਇਬਾ ਹੋ ਗਏ ਇੱਕ ਗੱਲ ਹੈ ਪਿੰਡ 'ਚ ਸ਼ਹਿਰੇ ਗੱਲ ਉੱਡ ਗਈ ਹੋਊਗੀ ਆਪਣੇ ਆਪ ਨੂੰ ਦਹਰਾ ਰਿਹਾ ਤੂੰ ਮਿਰਜ਼ਾ ਮੈਂ ਸ਼ਹਿਬਾ ਤੇਰੇ ਪਾਪੇ ਹੁਣੀ ਆਉਣਗੇ ਜੰਡ ਥੱਲੇ ਆਉਣਗੇ ਦਾ ਵੇਖੀ ਮੇਰੇ ਛਲੇ ਦੀ ਕੱਲੇ ਕੱਲੇ ਨੂੰ ਗੋਲੀ ਨਾ ਮਾਰ ਤੂੰ ਨੀ ਛੱਜੇ ਖਿੱਚ ਲੈ ਮੇਰੇ ਛਲੇ ਦੀ ਗੱਲ ਸੁਣੀ ਆਪਣਾ ਨਿਕਾਹ ਹੋਊਗਾ ਜਦੋਂ ਦਾਨਾ ਬਾਦ ਗਏ ਮੇਰੇ ਭਰਾ ਖੁਸ਼ ਹੋ ਜਾਣਗੇ ਠੀਕ ਹੈ ਨਾ ਰਹਿ ਦੇ ਦੇ ਨੀ ਰਹਿ ਦੇ ਦੇ ਇਹਨੂੰ ਇੱਧਰ ਖਿੱਚ ਲੈ ਕੀ ਆ ਹੁਣ ਤਾਂ ਸ਼ਹਿਬਾ ਆਪਾਂ ਪਿੰਡੋਂ ਬਹੁਤ ਦੂਰ ਆ ਗਏ ਆ ਬੜਾ ਲੰਮਾ ਪਿੰਡ ਤੈ ਕਰ ਲਿਆ ਕਿਤੇ ਰਹਿਮ ਕਰੀਏ ਸ਼ਹਿਬਾ ਮੇਰੀ ਗੱਲ ਸੁਣੀ ਮੈਂ ਤੈਨੂੰ ਆਏ ਕਹਿੰਦੀ ਸੀ ਮੈਨੂੰ ਕੋਈ ਗਾਣਾ ਸੁਣਾ ਦੇ ਅੱਛਾ ਗਾਣਾ ਸੁਣਾ ਮੈਂ ਛੇਤੀ ਬੌੜ ਮਿਰਜਿਆ ਵੇ ਮਾਪਿਆ ਵਿਆਹ ਤਰ ਦਿੱਤਾ ਮੇਰਾ ਕੱਲ ਮੂਣ ਜੰਗਲ ਦੀ ਲੂ ਕੇਰਾ ਸੀ ਕੁੱਤਿਆਂ ਨੇ ਪਾਇਆ ਉਹਦੇ ਬੈਸਰੇ ਚੇਲਦੇ ਵੇ ਉਹਦੇ ਰੇਵਲੇ ਬਾਬਾ ਸਿਰ ਪਾਇਆ ਤੇਰੇ ਟੇਰੇ ਵੇ ਘਰੇ ਕਈ ਸੋਹਣਿਆ ਵਿਆਹ ਕਰ ਵਿਆਹ ਕੇ ਵੇ ਬਾਈ ਤੂੰ ਮਿਲਦਾ ਗਿਆ ਰਹੀ ਸੋਹਣਿਆ ਵਿਆਹ ਕਰ ਮੇਰੇ ਛਾਲੇ ਦੀ ਬੱਚ ਟੋਕੂ ਠੀਕ ਹੈ ਨਾ ਮੈਂ ਰੀਮੈਕਸ ਕਰ ਰਿਹਾ ਰੀਮੈਕਸ ਕਰ ਰਿਹਾ ਸੱਜੇ ਪਾਸੇ ਖਿੱਚ ਲਿਆ ਮੇਰੇ ਛਾਲੇ ਦੀ ਠੀਕ ਹੈ ਨਾ ਰੇਮ ਕਰਾਂਗੇ ਹੋਰ ਸੁਣਾ ਮੈਂ ਨੀ ਗੱਲ ਸੁਣ ਰਿਆਜ਼ ਸਤਿਆਨ ਵਾਲੇ ਨੂੰ ਮੋੜ ਮੇਰੇ ਛਾਲੇ ਦੀ ਕਰ ਦੇ ਸਿੱਧੀ ਆਹੋ ਨਾਲੇ ਕੋਈ ਪਿੱਛੇ ਨਹੀਂ ਆਊਗਾ ਹਾਂ ਰਿਆਜ਼ ਸਤਿਆਨ ਨਾਲੇ ਤਾਂ ਜੰਡ ਕਰੀਰ ਬਹੁਤ ਆ ਮੇਰੇ ਛਾਲੇ ਦੀ ਗੱਲ ਸੁਣ ਤਰੀਆਸ ਪਲਟ ਤੂੰ ਅੱਗੇ ਤੇਰੇ ਭਰਾਵਾਂ ਨੇ ਤੇ ਤੇਰੇ ਪਿਓ ਨੇ ਮੈਨੂੰ ਮਾਰਿਆ ਸੀ ਇਸ ਯੁੱਗ 'ਚ ਮੈਂ ਤੇਰੇ ਭਰਿਆ ਠੋਕੂ ਇਤਿਹਾਸ ਬਦਲ ਦੂੰ ਮੈਂ ਤੈਨੂੰ ਇੱਕ ਗੱਲ ਦੱਸਾਂ ਮਿਰਜ਼ਾ ਜੀ ਆਏ ਨਾ ਕਰੀ ਦੇ ਕਿ ਪਾਪੇ ਹੋਰਾਂ ਨੂੰ ਕੁਛ ਨਾ ਕਹੀ ਮੈਂ ਤਾਂ ਮਾਰੂੰਗਾ ਕਿ ਉਹਨਾਂ ਨੇ ਮੈਨੂੰ ਵੱਢ ਦੇਣਾ ਮੇਰੇ ਛੋਲੇ ਤੂੰ ਤਾਂ ਨਹੀਂ ਹੁਣ ਬਾਤ ਨਾਲ ਲੈਣਾ ਉਹਨਾਂ ਦਾ ਕੀ ਗੱਲ ਹੈ ਉਹਨਾਂ ਨੇ ਅਗਲੀ ਵਾਰੀ ਮੈਨੂੰ ਮਾਰਿਆ ਸੀ ਮੈਂ ਤਾਂ ਵੱਢੂ ਇੱਧਰ ਬੋਲ ਡੈਡੀ ਹੈ ਰੇ ਦੇਖੀ ਮੈਂ ਆਈ ਕਹਿੰਦੀ ਸੀ ਹਾਂ ਤਾਂ ਵੀਰੇ ਹੋਰਾਂ ਨੇ ਕੁਛ ਨਾ ਕਹੀ ਨਹੀਂ ਕੁਛ ਨਹੀਂ ਕਹਿੰਦਾ ਕੁਛ ਨਹੀਂ ਕਹਿੰਦਾ ਯਾ ਕੁਛ ਨਹੀਂ ਕਹਿੰਦਾ ਬੇਫਿਕਰ ਹੈ ਕਸ਼ਮੀਰ ਵਾਲੇ ਨੂੰ ਮੋੜਤੀ ਹਾਂ ਹਾਂ ਜ਼ਿੰਦਗੀ ਜਿਉਣ ਦਾ ਸ਼ੁਆਦ ਆ ਰਿਹਾ ਨੀ ਇਸ ਗੱਲ ਦਾ ਤੇਰੇ ਕੋਲ ਸਪਸ਼ਟੀਕਰਨ ਕਰਤਾ ਮੇਰੇ ਛਾਲੇ ਦੀ ਲੈ ਤੂੰ ਆਪ ਚਲਾ ਜੀ ਆਪਦੇ ਘਰ ਕਾ ਮਿਲਾਨਾ ਤੁਸੀਂ ਆਪ ਚਲਾਓ ਲੈ ਬਈ ਲੈ ਵੀ ਆਪਾਂ ਲੰਮਾ ਤੈਅ ਕਰਕੇ ਆ ਗਏ ਆ ਇੱਥੇ ਖੜਾ ਲਿਆ ਹੁਣ ਇਹਦੇ ਥੱਲੇ ਛਾਉਣੇ ਆਪਾਂ ਵੇਖ ਜੰਡਾ ਕੋ ਮੈਣੀਆਂ ਠਖੜਾਉਣਾ ਵਾ ਮੇਰੇ ਛਾਲੇ ਦੇ ਇਤਿਹਾਸ ਬਦਲਾਂਗੇ ਪਿੱਪਲ ਥੱਲੇ ਮਾਰਾਂਗੇ ਐਤਕੀ ਜੰਡ ਥੱਲੇ ਚੱਲ ਫਿਰ ਚੱਲ ਚੱਲ ਜੰਡ ਥੱਲੇ ਉਹਦੇ ਵਿੱਚ ਉਹ ਕਰਨਾ ਵਾ ਜੰਡ ਥੱਲੇ ਜੰਡ ਥੱਲੇ ਮਾਰਾਂਗੇ ਜੰਡ ਥੱਲੇ ਮਾਰਾਂਗੇ ਮੇਰੇ ਛਾਲੇ ਦੀ ਕਮਰਿਆ ਨਾ ਅਤਲਾ ਤਵੇ ਸ਼ੇਵਾ ਗੋਰੀ ਚਿੱਟੀ ਵਾਲੀਆਂ ਤੂੰ ਮੈਂ ਤੈਨੂੰ ਵੇੜਾ ਪਿਆਰ ਕਰਦਾ ਤੂੰ ਆਪ ਚਲਾ ਤੂੰ ਆਪ ਚਲਾ ਮੇਰੇ ਛਲੇ ਦੇ ਨਜ਼ਾਰਾ ਕਿੰਨਾ ਆ ਰਿਹਾ ਹੈ ਨਾ ਬਹੁਤ ਜੀ ਮੇਰਾ ਜੀ ਕਰਦਾ ਮੈਂ ਪਹੀ ਤੇ ਲੇਟਾਂ ਸ਼ੇਵਾ ਮੈਂ ਤੈਨੂੰ ਇੱਕ ਫੁੱਲ ਨਹੀਂ ਹੁੰਦਾ ਹੈ ਛਲੇ ਦੇ ਪਿਆਰ 'ਚ ਫੁੱਲ ਦੇਣਾ ਪੈਂਦਾ ਠੀਕ ਹੈ ਨਾ ਠੀਕ ਹੈ ਫਿਰ ਛਲੇ ਦੀ ਗੱਲ ਛਿਣਦਾ ਨਜ਼ਾਰਾ ਆ ਰਿਹਾ ਨੀ ਕਿਆ ਬਾਤ ਹੈ ਜੀ ਆਪਾਂ ਜੰਡ ਥੱਲੇ ਆਰਾਮ ਕਰਾਂਗੇ ਠੀਕ ਹੈ ਮੈਂ ਸਰਾਣਾ ਲਾ ਕੇ ਛਾਉਂਗਾ ਚੰਗਾ ਚੰਗਾ ਹਾਂ ਹੈ ਨਾ ਫਿਰ ਕਲਾਕਾਰ ਗਾਇਆ ਕਰਨਗੇ ਜਦੋਂ ਛੇਵਾਂ ਨੂੰ ਲੈ ਕੇ ਨਵੇਂ ਯੁੱਗ ਦਾ ਮਿਰਜ਼ਾ ਨਿਕਲਿਆ ਹੈ ਨਾਲ ਖੱਚਰ ਕੋਈ ਖੱਚਰ ਆ ਗਈ ਨੇ ਖੱਚਰ 'ਤੇ ਫਿਰ ਜਾ ਕੇ ਜੰਡ ਥੱਲੇ ਛਾਉ ਗਿਆ ਅਤੇ ਮਿਰਜ਼ੇ ਦੇ ਭਰਾ ਛੇਵਾਂ ਦੇ ਭਰਾ ਹੋ ਨਹੀਂ ਆ ਗਏ ਸ਼ਮੀਰੇ ਤੇ ਮੇਰੇ ਛਾਲੇ ਨਵੇਂ ਯੁੱਗ ਦੇ ਮਿਰਜ਼ੇ ਨੇ ਠੀਕ ਹੈ ਫਿਰ ਆਪਣੇ ਜਵਾਕ ਪੈਦਾ ਹੋ ਜਾਣਗੇ ਹੈ ਨਾ ਦੋ ਜਵਾਕ ਪੈਦਾ ਕਰਾਂਗੇ ਇੱਕ ਮੁੰਡਾ ਇੱਕ ਕੁੜੀ ਠੀਕ ਹੈ ਹੈ ਨਾ ਠੀਕ ਹੈ ਨਾ ਦੋ ਜਵਾਕ ਫਿਰ ਆਪਣੀ ਜਿਣ ਅੱਗੇ ਵੱਧ ਜੂਗੀ
ਠੀਕ ਹੈ ਨਾ। ਉਹ ਪੱਦ ਮਾਰੇ ਨੱਕ ਵੱਟ ਗਏ, ਉਹ ਪੱਦ ਮਾਰੇ ਨੱਕ ਵੱਟ ਗਏ, ਨੰਗਾ ਰੱਖੀ ਇੱਕ ਲਿਫ ਵਾਲਾ ਪਾਸਾ, ਪੱਦ ਮਾਰੇ ਨੱਕ ਵੱਟ ਗਏ, ਟੱਕਰਿਆ ਤਾਂ ਹੋ ਨੇ ਸੁਣਿਆ ਮੈਂ ਨੀ ਕੋਲੇ ਨੂੰ ਕੋਲੀ ਟੱਕਰੀ। ਤੈਨੂੰ ਐਂ ਕਹਿੰਦੀ ਸੀ ਕੋਈ ਮੇਰੇ ਬਾਰੇ ਵੀ ਤਾਰੀਫ ਕਰਦੇ ਕੋਈ। ਦੇਖ ਪਹਾੜ ਆ ਕੇ ਦੇਖ ਕਿੰਨੇ ਸੋਹਣੇ ਚਿਰ ਜਾ ਕਿਆ ਚਾਲ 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 ਅਸੀਂ ਤਾਂ ਆਪ ਭੁੱਖੇ ਆ ਤੜਕੇ ਦੇ, ਤੂੰ ਤਾਂ ਘਾਹ ਖਾਰੇਗੀ ਅਸੀਂ ਕੀ ਖਾਵਾਂਗੇ। ਮੇਰੇ ਚਲੇ ਦੀ ਤੂੰ ਵੀ ਆਖਿਆ ਜੰਡ ਥੱਲੇ ਜਾ ਕੇ ਹੀ ਸੋਣਾ, ਨੀ ਕਹਿੰਦੀ ਮੈਨੂੰ ਤਾਂ ਜੰਡ ਥੱਲੇ ਚਾਹੀਦੇ ਤੇ ਮਾੜਾ ਇਤਿਹਾਸ ਚ ਫਰਕ ਵੀ ਪਾਵਾਂ, ਕਹਿੰਦੀ ਨੀਰੇ ਪਰੈਸ ਲਈ ਦੀ ਨੀ। ਇੱਕ ਗੱਲ ਹੈ ਤੇਰੇ ਪਿਓ ਨੂੰ ਤਾਂ ਟੱਟੀਆਂ ਲੱਗ ਗਈਆਂ ਹੋਣਗੀਆਂ ਹੁਣ, ਹੈਂ ਪਰ ਇੱਕ ਗੱਲ ਹੋਰ ਹੈ ਮੈਨੂੰ ਐ ਜਿਹਾ ਲੱਗਦਾ ਵੀ ਗਲਤ ਕੰਮ ਕਰ ਲਿਆ ਆਪਾਂ, ਹੈਂ ਪਿਓ ਨੂੰ ਧੀ ਨੂੰ ਪਿਓ ਦਾ ਖਿਆਲ ਰੱਖਣਾ ਚਾਹੀਦਾ। ਓਏ ਖੜਾ ਹੁਣ ਮੇਰੇ ਛਲੇ ਦੀ ਛੋਡਲ ਜਨਾਨੀ ਸਮਾਨ ਤੇ ਲਿਆ, ਖੜਿਆ ਨੀ ਤੈਨੂੰ ਨੀ ਪਤਾ ਮੇਰੇ ਛਲੇ ਦੀ ਇਸ ਕਰਨੀ ਇਹਦੇ ਚ ਵੀ ਗਿਆਨ ਹੈ। ਗੱਲ ਵਿਚਾਰੀ ਠੀਕ ਹੈ ਨਾ, ਬੈਠੀ ਰਹਿ ਸ਼ੇਵਾ ਤੂੰ ਉੱਤੇ ਠੀਕ ਹੈ ਨਾ, ਤੇਰੇ ਨਾਲ ਫਿਰ ਜਾ ਰਿਹਾ ਠੀਕ ਹੈ ਨਾ ਹਾਈ ਲੈਵਲ ਤੇ, ਪਤਾ ਜਾ ਡਾਊਨ ਟੂ ਅਰਥ ਹੋ ਰਹੇ, ਡਾਊਨ ਟੂ ਅਰਥ ਹੋ ਰਹੇ ਆ ਜਾ ਬਸ ਬਸ ਬਸ। ਗੱਲ ਸੁਣੋ ਇਤਿਹਾਸ 'ਚ ਵੀ ਲਿਖਿਆ ਜਾਊਗਾ ਸ਼ੇਵਾ ਵੀ ਜਦੋਂ ਖੱਚਰ ਥੱਲੇ ਉਤਰਨ ਲੱਗੀ ਖੱਚਰ ਦੇ ਮਛਾਂ ਪੈਰ ਲੱਗੇ, ਉਸ ਵਕਤ ਵੀ ਇਤਿਹਾਸ ਦੇ ਵਿੱਚ ਇਹ ਗੱਲ ਦਰਜ ਹੋ ਚੁੱਕੀ ਹੈ, ਮੈਂ ਤੈਨੂੰ ਦੱਸਾਂ ਕਾਲੇ ਪੱਡਿਆਂ 'ਚ ਠੀਕ ਹੈ ਨਾ। ਯਾ ਹੋ ਯਾਰ ਜਾਂਡ ਆ ਗਿਆ, ਇੱਥੇ ਆਰਾਮ ਕਰਾਂਗੇ ਰੈਸਟ ਕਰਾਂਗੇ ਹੈ ਨਾ। ਯਾ ਆ ਜਾ ਸਾਹਿਬਾ ਉਤਰਿਆ, ਹਾਂ ਲੀੜੇ ਚੱਕ ਲੈ ਨਾਲ, ਸਿਆਰਾ ਸ਼ਹਿਦ ਨਹੀਂ ਚਾਹੀਦਾ ਹੁੰਦਾ ਮੇਰੇ ਸ਼ਹਿਦ ਠੀਕ ਹੈ ਨਾ। ਦੂਰ ਤੱਕ ਨਿਗਾਹ ਰੱਖੀ ਮੈਂ ਛਾਉ ਜੂੰਗਾ, ਕਦੇ ਤੇਰੇ ਭਾਪੇ ਹੋਣੀ ਆ ਜਾਣ ਮੇਰੇ ਕੋਲ। ਥਾਂ ਤਾਂ ਠੀਕ ਹੈ ਤੇਰੇ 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 ਤਿਆਰ ਦੇ ਬਸਾ ਲਿਆ ਫਿਰ ਆਰਾਮ ਕਰੀਏ ਹੈ ਨਾ। ਲਿਆ ਵੀ ਆਪਣਾ ਤਰਕ ਸਜਾਣੀ ਬਦੂਕ ਟੰਗ ਦੀਏ ਜੰਡ ਤੇ, ਨਹੀਂ ਜੰਡ ਤੇ ਟੰਗਣੀ ਹੁੰਦੀ ਹੈ ਮੇਰੇ ਛਾਲੇ ਦੀਏ ਇਤਿਹਾਸ ਫਿਰ ਕਿਵੇਂ ਸਿਰ ਜਾ ਸਾਲੇ ਦੀ ਛੁੱਡਲ ਜਨਾਨੀ ਮੇਰੇ ਸਾਲੇ ਦੀ ਇਤਿਹਾਸ ਸਿਰਜ ਰਹੇ ਹੈ ਠੀਕ ਹੈ ਨਾ। ਮਿਰਜੇ ਨੇ ਜਿਹੜਾ ਆਪਣਾ ਤਰਕ ਸੀ ਜੰਡ ਤੇ ਟੰਗਿਆ, ਮੈਂ ਆਪਦੀ ਬਦੂਖ ਜੰਡ ਤੇ ਟੰਗਤੀ ਠੀਕ ਹੈ ਨਾ। ਮੈਨੂੰ ਹੁਣ ਐਂ ਕਰ ਸ਼ਰਿਆਂ ਪੱਟ ਦਾ ਲਵਾ ਕੇ ਸਮਾ ਠੀਕ ਹੈ ਨਾ। ਕਿਆ ਬਾਤ ਹੈ ਵੀ ਬੱਲੇ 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 ਵੀ ਸੰਗੇ ਇਤਿਹਾਸ ਪਲਟਣ ਨੂੰ ਫਿਰਦੀ ਆ ਮੇਰੇ ਸਾਲੇ ਦੀ, ਮੈਨੂੰ ਚਾਹੁਣ ਦੇ ਕਰ ਗੱਲ ਸੁਣ ਆ ਮੇਰੇ ਸਾਲੇ ਦਾ ਮੁਸ਼ਕ ਜਾ ਕਹਿੰਦਾ ਮਾਰਦਾ ਸਾਹਿਬ ਸ਼ਰੀਰ ਚ ਨਾਲੇ ਮੇਰੀ ਗੱਲ ਸੁਣ ਲਿਆ, ਛਾਉ ਜਾਣ ਦੇ ਦੋ ਦਿਨ ਹੋ ਗਏ ਮੈਂ ਛੁੱਤਾ ਨੀ, ਮੇਰੇ ਛਾਲੇ ਦੀ ਨੀਂਦ ਖਰਾਬ ਕਰ ਰਹੀ ਹੈ। ਗੱਲ ਸੁਣ ਲਾ ਫਿਰ, ਜੇ ਤੂੰ ਉਹਨਾਂ ਨੂੰ ਕੱਸ ਗਿਆ ਮੈਂ ਤਾਂ ਵਾਪਸ ਚਲੀ ਜਾਉਂ ਫਿਰ। ਵਾਪਸ ਵਾਪਸ ਕੋਈ ਨੀ ਜਾਣ ਦਿੰਦਾ, ਹੈ ਉਹ ਮੈਨੂੰ ਨਾ ਕੁਛ ਕਹਿਣ, ਮੈਂ ਉਹਨਾਂ ਨੂੰ ਨਾ ਕਹੂੰ ਤੂੰ ਮੈਨੂੰ ਪਿਆਰ ਕਰਦੀ ਆ ਕੋਈ ਉਹਨਾਂ ਨੂੰ, ਆਹ ਵਾ ਮੇਰੇ ਛਾਲੇ ਦੀ ਬਰਬਾਦ ਨੂੰ ਕਰਦੀ ਆ। ਮੇਰੇ ਕੋਲ ਸੁਣ ਭਾਪੇ ਹੁਣ ਮਰਾਉਣੇ ਤਾਂ ਨਹੀਂ ਗਿਆ ਫਿਰ, ਹਾਂ ਤੇ ਮੈਨੂੰ ਬਰਬਾਦ ਹੈ ਪਿਛਲੇ ਵਾਰੀ ਵੀ ਐਂ ਕਰਿਆ ਤੁਸੀਂ, ਮੇਰੇ ਵੀ ਮਿਰਜ਼ੇ ਨੂੰ ਬਰਬਾਦ ਹੈ ਮੇਰੇ ਛਾਲੇ ਦੇ, ਮੇਰੇ ਤਾਂ ਬਹੁਤ ਪਿਆਰ ਆ ਉਹਨਾਂ ਨਾਲ। ਹਾਂ ਤੇ ਫਿਰ ਛੱਡ ਕੇ ਕਿਉਂ ਆਈ ਸੀ, ਤੇਰੇ ਵਰਗੀਆਂ ਨੂੰ ਗੱਲ ਛੱਡ ਸ਼ਰਮ ਆਉਣੀ ਚਾਹੀਦੀ ਹੈ, ਬੇਅਕਲ
ਜਿਨ੍ਹਾਂ ਨੇ 20-20 ਸਾਲ ਦੀਆਂ ਕਰੀਆਂ 25-25 ਸਾਲ ਦੀਆਂ ਉਹਨਾਂ ਨਾਲ ਤਾਂ ਤੁਹਾਨੂੰ ਪਿਆਰ ਨਹੀਂ, ਜਿਹੜੇ ਮੇਰੇ ਵਰਗੇ ਲੰਡੂ ਦਾ ਫੁੱਦੂ ਆ 6 ਮਹੀਨਿਆਂ 'ਚ ਉਹਨਾਂ ਨਾਲ ਪਿਆਰ ਹੋ ਜਾਂਦਾ। ਓਏ ਮੇਰੀ ਗੱਲ ਸੁਣ, ਮੈਂ ਲੰਡਰ ਗਿਣਦਾ ਹੁੰਦਾ ਜਿਹੜੀਆਂ ਨਿਕਲਦੀਆਂ, ਠੀਕ ਹੈ ਹੁਣ ਨਿਕਲ ਆਈ ਹੈ, ਹੁਣ ਚੁੱਪ ਕਰਕੇ ਇੱਥੇ ਰਹਿ ਮੇਰੇ ਲਈ, ਠੀਕ ਹੈ ਨਾ, ਇਤਿਹਾਸ ਬਣਾ ਰਹੇ ਇਤਿਹਾਸ ਸਿਰ 'ਚ ਰਹਿਣ ਦੇ। ਮੇਰੀ ਗੱਲ ਸੁਣ ਦੇ ਭਾਪੇ ਹੋਰੀ ਆ ਗਏ, ਮੈਂ ਤਾਂ ਵਾਪਸ ਉਹਨਾਂ ਨਾਲ ਵਗ ਜੂੰਗਾ। ਹੁਣ ਕੋਈ ਨਹੀਂ ਜਾਂਦੇ, ਹੁਣ ਅਗਲੇ ਨੇ ਕੀ ਕਰਾਉਣਾ ਤਾਂ ਇੱਥੇ। ਮੇਰੀ ਗੱਲ ਸੁਣ ਤੇ ਹੋਰ ਸੁਣਾ ਕੋਈ ਗੱਲਬਾਤ, ਸੁਣਾ ਦੇ ਕੋਈ। ਸੌ ਜਾਣ ਦੇ ਮੇਰੇ ਛਾਲੇ ਦੀ ਨੀਂਦ ਆਈ ਜਾਂਦੀ ਹੈ ਮੈਨੂੰ, ਠੀਕ ਹੈ ਨਾ, ਧੱਕੇ ਨੇ ਵਾਲੇ ਮੈਨੂੰ ਸੌ ਜਾ। ਮੇਰੀ ਗੱਲ ਸੁਣਿਓ ਮਿਰਜਾ ਜੀ, ਉੱਠ। ਕੀ ਹੋਇਆ? ਮੈਨੂੰ ਐ ਲੱਗਦਾ ਦੇਖ ਜਿਵੇਂ ਭਾਪੇ ਹੁਣ ਡੋਰ ਆਉਂਦੀ ਹੁੰਦੀ ਆ ਚੜੀ। ਤੋ ਚੁੱਪ ਕਰ ਜਾ, ਦੇਖੀ ਜਦੋਂ ਜੱਟ ਨੇ। ਕੀ ਜੱਟ ਨੇ? ਦੇਖੀ ਜਦੋਂ ਜੱਟ ਨੇ। ਮਿਰਜਾ ਜੀ ਹੁਣ ਉੱਠ ਖੜਾ, 2 ਘੰਟੇ ਹੋ ਗਏ ਹੁਣ, ਤੂੰ ਤਾਂ ਉੱਠਦਾ ਹੀ ਨੀ ਹੈਗਾ ਫਿਰ। ਮੇਰੇ ਛਾਲੇ ਦਾ ਕਿੰਨੇ ਚਿਰ ਜੁੱਤਿਆ ਨੂੰ? 2 ਘੰਟੇ ਹੋ ਗਏ ਤੈਨੂੰ ਸੁੱਤੇ ਨੂੰ। ਮੇਰੇ ਛਾਲੇ ਦਾ ਭਾਪੇ ਹੁਣੀ ਆ ਜਾਂਦੇ ਪਾਪੇ ਨੂੰ। ਮੇਰੀ ਗੱਲ ਸੁਣ, ਜੇ ਤਾਂ ਤੇਰਾ ਪਾਪਾ ਬੋਲਿਆ ਮੈਨੂੰ ਫੇਰ ਤਾਂ ਮੈਂ ਉਹਦੇ ਬਰਾਬਰ ਬੋਲੂ, ਜੇ ਤੇਰਾ ਪਾਪਾ ਨਾ ਬੋਲਿਆ ਫੇਰ ਮੈਂ ਤੇਰੇ ਪਾਪੇ ਨੂੰ ਕੁਛ ਨੀ ਕਹਿੰਦਾ, ਠੀਕ ਹੈ ਨਾ। ਤੇਰੀ ਮੇਰੇ ਛਾਲੇ ਦੀਆਂ ਕਿੱਥੇ ਪੁੱਛ ਲਿਆਈਏ, ਹੋਰ ਨਾ ਮੇਰੇ ਛਾਲੇ ਦੀਆਂ ਛੱਪ ਲੜ ਜੇ। ਅਗਲਾ ਕਹਿੰਦਾ ਮਿਰਜਾ ਛੱਪ ਲੜ ਕੇ ਮਰ ਗਿਆ, ਜਾਂ ਛੇਵਾ ਛੱਪ ਲੜ ਕੇ ਮਰ ਗਈ ਫਿਰ। ਦੇਖ ਵੱਧਾ ਨੀ ਮੈਨੂੰ ਗੱਲ ਛੱਡੀ, ਅਸਲੀ ਮਿਰਜਾ ਤਾਂ ਮੈਂ ਹੈ, ਜਿਹੜਾ ਉਹ ਮਿਰਜਾ ਦਾ ਡੁਪਲੀਕੇਟ ਹੋਰ ਲੈ ਮੇਰੇ ਛੇੜੇ ਤੇ ਗੱਲ ਛੇੜ ਅਸਲੀ ਮਿਰਜਾ ਨਾਲ ਬੈਠੀ ਆ ਹੋਰ ਨੀ, ਤੂੰ ਵੀ ਮੇਰੇ ਛੇੜੇ ਤੇ ਅਸਲੀ ਸਾਹਿਬ ਹੈ, ਤੂੰ ਕਿਹੜਾ ਡੁਪਲੀਕੇਟ ਅਸਲੀ ਸਾਹਿਬ ਹੈ ਤੂੰ ਮੇਰੇ ਛੇੜੇ ਦੀ। ਮੈਂ ਤੈਨੂੰ ਦੱਸਦਾ ਜਿਹੜਾ ਆਪਣਾ ਪਿਆਰ ਹੈ ਇਹ ਜੁਗਾਂ ਜੁਗਾਂ ਅੰਤਰਾਂ ਦਾ ਚੱਲਦਾ ਆ ਰਿਹਾ। ਸੱਸੀ ਪੁੰਨੂ ਉਹਦੇ ਤੂੰ ਸੱਸੀ ਸੀ ਮੈਂ ਪੁੰਨੂ ਸੀ, ਫਿਰ ਤੂੰ ਵੇਖ ਹੀਰ ਬਣੀ ਮੈਂ ਰਾਜਾ ਬਣਿਆ, ਫਿਰ ਛਲ ਤੇਰੇ ਡੰਗਰ ਕੀ ਜਿੰਨੇ ਆਸ ਹੋਇਆ ਉਹ ਆਪਾਂ ਹੀ ਸੀ, ਠੀਕ ਹੈ ਨਾ। ਹੁਣ ਆਪਾਂ ਫਿਰ ਇਤਿਹਾਸ ਰਚਣਾ ਆਪਣਾ ਹੀ ਨਾਂ ਲਿਖਿਆ ਜਾਊ, ਹੈ ਨਾ। ਹਾਂ ਨਿਊ ਯੁੱਗ 2022 ਦਾ ਮਿਰਜਾ ਦੇਖ, ਫਿਰ ਮੈਂ ਬੈਠ ਗਿਆ ਖੜ ਜੇ ਬੱਕੀ ਵੀ ਖੜਾਉਣਾ ਪੈਂਦਾ ਮੇਰੇ ਛਲ। ਹਾਂ ਮੇਰੀ ਭੁੱਖ ਜੀ ਲੱਗੀ ਪਈ ਆ, ਦੇਖੀ ਮੇਰੇ ਛਲੇ ਦੇ ਪੀਜ਼ਾ ਆਰਡਰ ਕਰਾਂ, ਪਰ ਮੇਰੇ ਛਾਲੇ ਪੀਜ਼ੇ ਵਾਲੇ ਟਿੱਬਿਆਂ 'ਚ ਆਉਣਾ ਨਹੀਂ, ਠੀਕ ਹੈ ਨਾ। ਭੁੱਖ ਲੱਗੀ ਆ ਤਾਈ ਡੂਬ ਗੋਲ ਗਲੇ ਖਵਾ ਦੇ, ਗੋਲ ਗਲੇਰੀ ਗਿਆ ਲੈ ਛੜ ਦੇਖ ਆਪਣੀ ਬੱਕੀ ਹੈ, ਇਹਨੂੰ ਭੁੱਖ ਲੱਗੀ ਆ ਘਾਹ ਖਾ ਰਹੀ, ਆਪਾਂ ਵੀ ਘਾਹ ਖਾ ਕੇ ਗੁਜ਼ਾਰਾ ਕਰੀਏ ਮੇਰੇ ਖੜ ਗਏ ਜੰਗਲ 'ਚ। ਆਸ ਕੀ ਸੌਖੀ ਨੀ ਮੇਰੇ ਛਲੇ ਦੀ, ਆਸ ਕੀ ਛਿੱਤਰ ਵੀ ਖਾਣੇ ਪੈਂਦੇ ਆ, ਘਾਹ ਫੂਸ ਵੀ ਖਾਣਾ ਪੈਂਦਾ, ਆਸ ਕੀ ਚ ਬਹੁਤ ਕੁਛ ਖਾਣਾ ਪੈਂਦਾ ਜਿਹੜਾ ਨਾ ਚਾਹੁੰਦੇ ਵੀ ਹੋਵੇ। ਮੇਰੇ ਛਾਲੇ ਦੀ ਬੜੀ ਹੈ ਸ਼ੇਬ, ਮਿਰਜੇ ਨੂੰ ਪੁੱਛ ਮੇਰੇ ਛਾਲੇ ਦੀ, ਜਦੋਂ ਤੈਨੂੰ ਪਤਾ ਤੂੰ ਆਪਣਾ ਸੋਹਣੀ ਸੀ ਤਾਂ ਮੈਂ ਹੀ ਬਾਲ ਸੀ, ਮੇਰੇ ਛਾਲੇ ਦੀ ਛੋਡਲ ਜਨਾਨੀ ਤੌੜੇ ਤੇ ਤਰ ਕੇ ਆਈ, ਆ ਕੇ ਕਹਿੰਦੀ ਭੁੱਖ ਲੱਗੀ ਚਿੜਿਆ ਵਾ, ਮੈਂ ਪੱਟ ਦਾ ਮਾਸ ਖਵਾ ਬੈਠਾ, ਮੈਂ ਇਨਫੈਕਸ਼ਨ ਨਾਲ ਹੀ ਮਰ ਗਿਆ ਮੇਰੇ ਛਾਲੇ ਦੇ। ਮੈਨੂੰ ਰਗੜਨ ਨੂੰ ਫਿਰਦੀ ਇਹਨੂੰ, ਆਏ ਵੀ ਇੱਥੇ ਮਰ ਜੇ ਮੈਂ ਹੋਰ ਖਸਮ ਕਰ ਲੈ। ਤੂੰ ਨਿਕਲ ਆਈ ਆ ਮੇਰੇ ਨਾ ਪਿੰਡ 'ਚ, ਧੂਮ ਪੈ ਗਈ ਹੋਊ ਵੀ ਮਿਰਜਾ ਸਾਹਿਬਾਂ ਨੂੰ ਕੱਢ ਕੇ ਲੈ ਗਿਆ, ਤਕੜਦਮ ਹੋ ਚੁੱਕੀ ਹੋਣੀਆਂ ਸ਼ਹਿਰੇ ਤੇਰੇ ਭਾਪੇ ਹੋਣੀ ਮੇਰੇ ਛਾਲੇ, ਮੇਰਾ ਛਾਲਾ ਨਾਕਾ ਲਾ ਕੇ ਬੈਠਾ। ਮੇਰੀ ਗੱਲ ਛੱਡਾ, ਇੱਕ ਗੱਲ ਹੈ ਸਾਹਿਬਾ, ਪੱਟ ਦਾ ਮਾਸ ਖਿਆਲ ਨੂੰ ਕਹਿੰਦੀ ਹੈ ਮੇਰੇ ਛਾਲੇ ਦੀ ਨੂੰ ਲਾਰਾ ਲਾ ਦੇ ਕੋਈ ਗੱਲ ਸੁਣ ਸਾਹਿਬਾ, ਤੈਨੂੰ ਮੈਂ ਪੱਟ ਦਾ
ਲਿਖਵਾਤਾ ਦਿੰਦਾ ਤੇਰੀ ਇਹ ਆਫਟਰ ਆਲ ਡਿਮਾਂਡ ਪੂਰੀ ਕਰਤਾ ਦਿੰਦਾ ਪਰ ਮੇਰੇ ਕੋਲੇ ਪੱਟਦਾ ਬਾਸਕਟਬਾਲ ਨੂੰ ਕੀ ਤਿੱਖੀ ਚੀਜ਼ ਹੈ ਹੀ ਨਹੀਂ ਕਿਉਂ ਫਿਰ ਮੈਂ ਦੰਦੀ ਵੱਟ ਲੈਣੀ ਕੋਗੀ ਮੇਰੇ ਜਲੇ ਦੀ ਮੇਰੇ ਦੰਦੀ ਵੱਟਣ ਨੂੰ ਫਿਰਦੀ ਹੈ ਵੀ ਮੈਂ ਚੀਕਾਂ ਪਵਾ ਦਿਆ ਇਹਦੀ ਚੀਕ ਨਿਕਲੂ ਮੇਰੇ ਭਾਪੇ ਹੁਣਾਂ ਨੂੰ ਪਤਾ ਲੱਗ ਜੂ ਨਾਲੇ ਮੈਨੂੰ ਕਹਿੰਦੀ ਹੁੰਦੀ ਆ ਤੇਰਾ ਪਿਆਰ ਦੀ ਭੁੱਖੀ ਆ ਹੁਣ ਪਿਆਰ ਤੇਰੇ ਕੋਲੇ ਬੈਠਾ ਹੁਣ ਤੈਨੂੰ ਭੁੱਖ ਮਿਟ ਗਈ ਤੇਰੀ ਹੁਣ ਤੈਨੂੰ ਦੂਜੀ ਭੁੱਖ ਲੱਗ ਗਈ ਪਹਿਲਾਂ ਕਹਿੰਦੀ ਸੀ ਮੈਂ ਤਾਂ ਪਿਆਰ ਦੀ ਭੁੱਖੀ ਆ ਆ ਬੈਠਾ ਪਿਆਰ ਭੁੱਖ ਦੂਜੀ ਕਦੀ ਰਹਿ ਗਈ ਫਿਰ ਨੀ ਗੱਲ ਛੱਡ ਹੈਲੇ ਮੇਰੇ ਕੋਲ ਹਾਂ ਬੋਲ ਕੀ ਬੋਲਣ ਲੱਗੇ ਸੀ ਲੇਡੀਜ਼ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੇਰਾ ਦਿਲ ਜਾ ਘਟ ਜਾਂਦਾ ਵੀ ਪਾਪੇ ਹੁਣੀਆਂ ਆਉਣਗੇ ਇੱਥੇ ਸਾਰੇ ਜਿਹੜੇ ਕੇ ਮਰਦਾ ਬੋਲੂ ਖੱਪੜ ਪਾਰੂ ਤੰਦਾਰੀ ਅੱਗੇ ਟੱਟੀ ਜਾਏ ਟੱਟੀਆਂ ਲੱਗੀਆਂ ਪਈਆਂ ਹੋਰ ਡਰਾ ਮੇਰੇ ਸਾਲੇ ਦੀ ਨਾ ਹੋਵੇ ਪਰ ਡਰਨ ਦੀ ਕੋਈ ਲੋੜ ਨਹੀਂ ਤਰਕਸ਼ ਤੇ ਟੰਗੀ ਪਈ ਆ ਬਦੂਖ ਮੇਰੀ ਜੰਡ ਤੇ ਮੇਰੇ ਸਾਲਿਆਂ ਨੂੰ ਦੂਰੋਂ ਬਿਨ ਬਿਨ ਕੇ ਮਾਰੂ ਮੇਰੇ ਸਾਲੇ ਦੀਆਂ ਨੂੰ ਹੈ ਮਰ ਰੰਡੀਆਂ ਕਰੂੰ ਸੁਹਾਗਣਾ ਨੀ ਗੱਲ ਛੱਡ ਤੈਨੂੰ ਗਹਿਣਾ ਡੈਲੀਗੇਟ ਕਰ ਰਿਹਾ ਮੇਰਾ ਅੰਗ ਅੰਗ ਅੱਜ ਪਿਆ ਫੜਕਦਾ ਮੇਰਾ ਅੰਗ ਅੰਗ ਅੱਜ ਪਿਆ ਫੜਕਦਾ ਕਿਤੇ ਲੱਗ ਜੇ ਜਰਾ ਮੈਦਾਨ ਨੀ ਮੈਂ ਰੰਡੀਆਂ ਕਰਾਂ ਸੁਹਾਗਣਾ ਤੇ ਡੱਕਰੇ ਕਰਾਂ ਜਿਵੇਂ ਮੇਰਾ ਅੰਗ ਅੰਗ ਅੱਜ ਪਿਆ ਫੜਕਦਾ ਕਿਤੇ ਮੇਰੇ ਛਾਲੇ ਦੇ ਇੱਧਰੋਂ ਆ ਜਾਣ ਪਾ ਲੈਣ ਘੇਰਾ ਮੈਂ ਯਾਰ ਗੰਡਣਾ ਮਾਰ ਮਾਰ ਕੇ ਮੇਰੇ ਛਾਲੇ ਨੂੰ ਸੜ ਦੂੰ ਸਾਰਿਆਂ ਨੂੰ ਸ਼ਮੀਰੇ ਹੁੜਾ ਨੂੰ ਮੇਰੇ ਸਾਲੇ ਦੀ ਮੈਂ ਆਇਆ 2 ਮਿੰਟ ਤੱਕ ਚੰਗਾ ਟੱਟੀ ਜਾ ਕੇ ਆਉਣਾ ਮੇਰੇ ਸਾਲੇ ਦੀ ਫਿਰ ਡਾ ਲੈ ਕੇ ਡਰਾ ਰਹੀ ਆ ਫਿਰ ਮੈਂ ਕੁੱਟ ਕੁੱਟ ਕੇ ਵਿੱਚੇ ਕੱਢਣ ਕੇ ਮੇਰੇ ਸਾਲ ਦੀ ਬਚਦੀ ਹੈ ਮਾੜੀ ਮੋਟੀ ਆ ਮੈਂ ਮਾੜਾ ਮੋਟਾ ਜਿਹਾ ਜਾਇਆ 2 ਮਿੰਟ ਚ ਆਇਆ ਠੀਕ ਹੈ ਤੂੰ ਬੈਠੀ ਇੱਥੇ ਮੇਰਾ ਕੰਮ ਤਾਂ ਖਰਾਬ ਹੈ ਵੀ ਮੇਰੇ ਛਾਲੇ ਦੇ ਰਫਲ ਲੈਣ ਆਇਆ ਉੱਥੇ ਮੈਂ ਆਹੋ ਹੋਰ ਕੀ ਲੈਣ ਆਇਆ ਮੇਰੇ ਛਾਲੇ ਦੀ ਨਾ ਹੋਵੇ ਆਹੋ ਰਫਲ ਨਾ ਥੋੜੀ ਜਿਹੀ ਖੁੱਲ ਕੇ ਆ ਜਾਂਦੀ ਹੈ ਮੇਰੇ ਛਾਲੇ ਦਾ ਡੋਰ ਪੈ ਗਿਆ ਨੀ ਸਾਹਿਬਾ ਪਾਣੀ ਮੇਰਾ ਸਾਹਿਬਾ ਪਾਣੀ ਲਿਆ ਦੇ ਤੇਰੇ ਛਾਲੇ ਦੀ ਮੇਰੇ ਸਾਲੇ ਦੀ ਹੈ ਚੱਲ ਜੇ ਹੁਣ ਮੇਰੇ ਛਾਲੇ ਦੇ ਛਿੱਤਰ ਵੀ ਪੈ ਜਾਣਗੇ ਚਾਰ ਕੋਈ ਗੱਲ ਨਹੀਂ ਐਂ ਤਾਂ ਨਹੀਂ ਕਹਿਣਗੇ ਵੀ ਮਿਰਜੇ ਦੀ ਕੁੱਟ ਕੁੱਟ ਕੇ ਵਿੱਚੇ ਟੱਟੀ ਕਰਤੀ ਆਉਂਦ ਗਈ ਨਹੀਂ ਮੇਰੇ ਸਾਲੇ ਦੀ ਫਿਰ ਹੈ ਪੇਟ ਖਾਲੀ ਕਰ ਲਿਆ ਮੈਂ ਕਿਹਾ ਹੋਇਆ ਹਾਏ ਹਾਏ ਸ਼ਾਂਤੀ ਆ ਗਈ ਮੇਰੇ ਛਾਲੇ ਦੀ ਕਿਹਾ ਹੋਇਆ ਲੈ ਜੀ ਜੋ ਮਰਜ਼ੀ ਹੋ ਜੇ ਹੁਣ ਕਿਹਾ ਹੋਇਆ ਚਾਰ ਕਿਸੇ ਨੂੰ ਵੀ ਟਾਂਗ ਹੀ ਟੰਗ ਦੇ ਗਏ ਇਹ ਗੱਲ ਸੁਣ ਹਾਂ ਤੇ ਪਾਣੀ ਤੇ ਤੂੰ ਲਈ ਕੇ ਨਹੀਂ ਗਿਆ ਤੇ ਫਿਰ ਉਹ ਹੱਥ ਕਿੱਥੇ ਧਾਤੇ ਮੈਂ ਮੇਰੇ ਛਾਲੇ ਦੀ ਕੀ ਸੀ ਕਰਦੀ ਪਾਣੀ ਭਾਲਦੀ ਇੱਥੇ ਇੱਥੇ ਦਰਿਆ ਨਾ ਇਹਦੇ ਇਹ ਹੋਵੇ ਲੰਗਾ ਬਾਈਆ ਬਾਈਆ ਲੈ ਬਾਈਆ ਨਹੀਂ ਮੇਰੀ ਗੱਲ ਸੁਣ ਬਸ ਕਿਉਂ ਕਿ ਹੋਰ ਆਪਾਂ ਚੱਲਦੇ ਨਹੀਂ ਮੇਰੇ ਛਾਲੇ ਦੇ ਗਏ ਮੇਰੇ ਸਾਲੇ ਦੀ ਪਾਗਲ ਜਨਾਨੀ ਮਿੰਟ ਕੁ ਬਾਅਦ ਨਾ ਲੈ ਜੂ ਤੈਨੂੰ ਪਤਾ ਵੀ ਮੈਥੋਂ ਨਹੀਂ ਸਹਾਰਿਆ ਜਾਂਦਾ ਨਹੀਂ ਮੇਰੇ ਛਾਲੇ ਦੇ ਸ਼ਾਂਤੀ ਆ ਗਈ ਮੇਰੇ ਛਾਲੇ ਦੀ ਤੂੰ ਹੋਰ ਸੁਣਾ ਦੇ ਕੋਈ ਗੱਲਬਾਤ ਗੱਲਬਾਤ ਕਿਹੜੀ ਸੁਣਾਵਾਂ ਵੇਖੀ ਮੇਰਾ ਦਿਲ ਕਹਿੰਦਾ ਵੀ ਪਾਪੇ ਹੁਣੀ ਆਉਣ ਵਾਲੀਆਂ ਪੱਕੋ ਹੀ ਆਉਣਗੇ ਮੈਨੂੰ ਲੋਕਦਾ ਇਹ ਗੱਲ ਹੈਗੀ ਚਾਂਸ ਹੈਗੇ ਨੇ ਪੱਕੇ ਮੇਰੇ ਸਾਲੇ ਦੇ ਕੀ ਵੈਰ ਆ ਤੇਰੇ ਨਾਲ ਮੇਰੇ ਨਾਲ ਕੀ ਵੈਰ ਆ ਮੇਰੇ ਸਾਲੇ ਦੀ ਪਾਪੇ ਦਾ ਨਾਂ ਲੈ ਲੈ ਕੇ ਮਰੋੜੇ ਲਵਾ ਤੇ ਮੇਰੇ ਸਾਲੇ ਦੀ ਨੇ ਸਾਰੀ ਜਾਇਆ ਆ ਹੁਣ ਮੇਰੇ ਸਾਲੇ ਦੇ ਦੇਖੀ ਤਾਂ ਗਿਆ ਤੇ ਮੈਂ ਪਾਪੇ ਨੂੰ ਫੋਨ ਲਾਉਣੀ ਆ ਹੈਲੋ ਹਾਂ ਪਾਪਾ ਕਿਵੇਂ ਠੀਕ ਆ ਤੂੰ ਕੁੜੀਏ ਮੈਂ ਤੇਰੀ ਗੱਟਾ ਵੜਦੂ ਤੇਰਾ ਕਿੱਥੇ ਆ ਤੂੰ
ਵੇਖੀ ਮੇਰੀ ਗੱਲ ਸੁਣ ਮੈਂ ਤਾਂ ਹੁਣ ਜਵਾਖੜੀ ਸੀ ਤੇ ਮੇਰੇ ਪਿੱਛੇ ਲਾ ਕੇ ਲਿਆ ਆਏ ਤਾਂ ਆਹੋ ਜਵਾਖੜੀ ਦੀ ਤੂੰ ਮੇਰੀ ਗੱਲ ਸੁਣ ਪਰੇ ਨੂੰ ਗਿਆ ਬਿਆ ਤੇ ਮੈਂ ਇੱਥੇ ਬੈਠੀ ਆ ਗਈ ਇੱਥੇ ਰਾਜਸਥਾਨ ਵਾਲੇ ਜਿਹੜਾ ਟਿੱਬਾ ਨੂੰ ਆਏਗਾ ਬਣਿਆ ਬਿਆ ਖਾਲੀ ਹੋ ਗਿਆ ਮੈਨੂੰ ਵੀ ਭੁੱਖ ਲੱਗਿਆ ਜੀ ਹੈ ਕੋਈ ਨਾ ਦੋ ਮਿੰਟ ਠਹਿਰ ਜਾ ਭੁੱਖ ਲੱਗ ਜੀ ਦੋ ਜਾ ਕਰਤਾ ਸਾ ਅੱਛਾ ਮਤਲਬ ਕੀ ਆਰਡਰ ਕਰਿਆ ਨੀ ਬਸ ਤੇਰੇ ਕੋਲ ਪਹੁੰਚ ਜੂਗਾ ਲੈ ਕੇ ਆ ਇਸ ਗੱਲ ਦਾ ਵੀ ਬੜੀ ਨਹੀਂ ਦੇ ਚੋ ਇਸ ਤਰ੍ਹਾਂ ਮੇਰੇ ਛਲੇ ਦੀ ਨੇ ਗੂਗਲ ਪੇ ਤੇ ਪੈਸੇ ਕਰਤੇ ਹੋਣੇ ਤੇ ਪੈਸੇ ਐ ਕੇ ਤੇ ਇਧਰ ਪੀਜ਼ਾ ਕਰਨਾ ਸੀ ਨੀ ਹੈ ਨਾ ਡਬਲ ਲਾਰਜ ਪੀਜ਼ਾ ਕਰਨਾ ਸੀ ਕੋਈ ਨਾ ਪੀਜ਼ਾ ਕੀਤਾ ਪੀਜ਼ਾ ਹੀ ਕੀਤਾ ਇਹ ਮੇਰੇ ਸਾਲੇ ਦਾ ਸਿਰ ਦੁਖਣ ਲੱਗ ਗਿਆ 40 ਕਿਲੋਮੀਟਰ ਤੁਰ ਕੇ ਹੱਗਣ ਚ ਹੀ ਕਰਤਾ ਸਿਰ ਕੱਟ ਨੀ ਮੇਰਾ ਓਹੋ ਸਿਰ ਕੱਟ ਓਹੋ ਮੈਨੂੰ ਕਹਿੰਦੀ ਮੈਂ ਜੈਪੁਰ ਵਾਲਾ ਜਿਹੜਾ ਕਿਲਾ ਉਹ ਦੇਖਣਾ ਇਹਨੂੰ ਜੈਪੁਰ ਵਾਲਾ ਕਿਲਾ ਦਿਖਾਉਣ ਚੱਲਿਆ ਸੀ ਪਾਪਾ ਜੀ ਮੈਂ ਖੰਡ ਕਰਦਾ ਪਾਪਾ ਕੱਢ ਕੇ ਲਿਆ ਉਹ ਨਹੀਂ ਨਹੀਂ ਉਹ ਛਵੀਰੇ ਨਹੀਂ ਛਵੀਰੇ ਖੰਡ ਜੈਪੁਰ ਵਾਲਾ ਕਿਲਾ ਹਾਂ ਜੈਪੁਰ ਹਾਂ ਹਵਾ ਮਹਿਲ ਕਿਹੋ ਜਿਹਾ ਬਣ ਰਿਹਾ ਖੰਡ ਕਰਦਾ ਕੱਢ ਕੇ ਲੈ ਗਿਆ ਤੂੰ ਸਾਡੇ ਕਿਹਨੂੰ ਕੱਢ ਲੈ ਚੰਗੀਆਂ ਗੱਲਾਂ ਨਹੀਂ ਹੈਗੀਆਂ ਪ੍ਰਾਹੁਣੇ ਇੱਕ ਤਾਂ ਦਿੱਤੀ ਹੋਈਆਂ ਤੈਨੂੰ ਤੂੰ ਦੂਜੀ ਨੂੰ ਲੈ ਕੇ ਕੱਢ ਯਾਰ ਇਹ ਤਾਂ ਕਬਾੜ ਹੈ ਮੇਰੇ ਸਾਲੇ ਦੀ ਹੈ ਕਬਾੜ ਦੇ ਤਾਂ ਮੈਨੂੰ ਹੈ ਪਾਪਾ ਮੈਂ ਇਤਿਹਾਸ ਪੈਦਾ ਕਰ ਰਿਹਾ ਹਾਂ ਇਤਿਹਾਸ ਚ ਐਤਕੀ ਸਾਨੂੰ ਛੱਡ ਦਿਓ ਠੀਕ ਹੈ ਨਾ ਜਿਹੜਾ ਕੁਛ ਹੋੜਿਆ ਸੀ ਗਿਆ ਠੀਕ ਹੈ ਮੇਰੀ ਗੱਲ ਸੁਣ ਲਓ ਹੁਣ ਤੇ ਤੂੰ ਬੜੀਆਂ ਧਮਕੀਆਂ ਦੇ ਰਹਾ ਤੀਆਂ ਮੈਂ ਮਿਰਜਾ ਗਲਤੀ ਹੋ ਗਈ ਮੈਂ ਤਾਂ ਇਤਿਹਾਸ ਸਿਰਜ ਰਿਹਾ ਸੀ ਨਵੇਂ ਜਵਾਨੇ ਦਾ ਮਿਰਜੇ ਪੁੱਤ ਇਤਿਹਾਸ ਤਾਂ ਅਸੀਂ ਬਣਾਵਾਂਗੇ ਤੇਰੀਆਂ ਦੋਏ ਬਾਹਾਂ ਵੱਢ ਕੇ ਫੇਰ ਬਣਾਵਾਂਗੇ ਨਵਾਂ ਇਤਿਹਾਸ ਆਖਰੀ ਖਵੈਸ ਇਹ ਹੈ ਜੇ ਮੇਰੀਆਂ ਬਹਿ ਵਰਤੀਆਂ ਹੈ ਨਾ ਲੱਤਾਂ ਵਰਤੀਆਂ ਜੇ ਮੇਰੇ
ਕੋਈ ਆਖਰੀ ਰਿਕਵੈਸਟ ਦੱਸ ਤੇਰੀ ਮੇਰੀ ਹਾਂ ਆਖਰੀ ਰਿਕਵੈਸਟ ਪੂਰੀ ਕਰੋਗੇ ਹਾਂ ਕਰਾਂਗੇ ਤੂੰ ਦੱਸ ਛੇਦੀ ਖੜ ਜਾ ਮੇਰੀ ਆਖਰੀ ਆਹ ਕੁੜੀਆਂ ਭਾਈ ਆਉਰੀ ਆਹੋ ਪਰੌਣੇ ਆ ਗੋਲੀ ਬਾਬਾ ਦੇ ਸਾਡਾ ਪਰ ਤੂੰ ਰਹਿ ਨਹੀਂ ਮਰ ਜਾ ਕੋਈ ਆਖਰੀ ਖਵਾਸ਼ ਦੱਸ ਤੇਰੀ ਪੂਰੀ ਕਰਾਂਗੇ ਕਰਾਂਗੇ ਫੇਰ ਐ ਕਰੋ ਮੇਰੀ ਆਖਰੀ ਖਵਾਸ਼ ਇਹ ਹੈ ਇਸ ਕੁੜੀ ਨਾਲ ਮੇਰਾ ਵਿਆਹ ਕਰ ਦਿਓ ਹਾਂ ਕਰ ਲੋ ਇਹ ਮੇਰੇ ਸਾਲ ਦੇ ਹੁਣ ਤੇ ਇਹ ਲੱਤ ਚੱਕ ਕੇ ਕਰ ਨਾ ਨਾ ਪਾਪਾ ਓਏ ਪਾਪਾ ਨਾ ਓਏ ਪਾਪਾ ਨਾ ਮਚਾ ਲਾ ਗੋਲੀ ਬਾਬਾ ਮੇਰੀ ਗੱਲ ਸੁਣ ਪਹਿਲਾਂ ਤੈਨੂੰ ਮੈਂ ਫੋਨ ਕੀਤਾਗਾ ਹਾਂ ਤੂੰ ਨਹੀਂ ਮਾਰ ਸਕਦਾ ਇਹਨੂੰ जदो मैं रांझा सी मेरे सले दे बारह छल मझा च रंजा जदो मैं पुन्नू सी मेरे सले दे मैं रेगिस्तान च छड़िया जदो मैं फरियाद सी जनानी ने मेथो मझा चराया मेरे छले एंड ते फिर नहीं कम बनिया फिर मैं फरियाद सी मेरे छले पापा छिया ਉਦੋਂ ਇਹਦਾ ਪਿਓ ਤੂੰ ਉਦੋਂ ਹੁੰਦਾ ਸੀ ਕਹਿੰਦਾ ਵੀ ਨਹਿਰ ਕੱਢ ਕੇ ਲਿਆ ਪਹਾੜ ਚੋਂ ਮੈਂ ਨਹਿਰ ਕੱਢ ਲਿਆ ਫੇਰ ਲਿਆਰਤਾ ਫੇਰ ਜਦੋਂ ਮੈਂ ਪਿਛਲੇ ਜਨਮ ਚ ਮਰ ਗਿਆ ਸੀ ਅੱਛਾ ਤੂੰ ਉਦੋਂ ਵੀ ਮੇਰਾ ਸਾਲਾ ਇਸੇ ਜੰਡ ਥੱਲੇ ਮੈਨੂੰ ਮਾਰਿਆ ਠੀਕ ਹੈ ਨਾ ਜਿਆਣੀ ਹਰ ਇੱਕ ਜਨਮ ਚ ਤੁਸੀਂ ਮੈਨੂੰ ਮਿਲਣ ਨਹੀਂ ਦਿੱਤਾ 20ਵੀਂ 21ਵੀਂ ਸਦੀ ਹੈ ਇਸ ਜਨਮ ਚ ਮਿਲਾਪ ਕਰ ਲੈਣ ਦਿਓ ਨੀ ਕਲੈਣੀਏ ਨੀ ਔਰਤੇ ਤੂੰ ਹਰ ਇੱਕ ਜਨਮ ਚ ਮਰਦ ਨਾ ਹੀ ਕਰਦੀ ਆ ਨੀ ਪਿਆਰ ਪਾ ਕੇ ਨੀ ਪਹਿਲਾਂ ਪੀਂਗਾ ਚ ਬਹਿ ਕੇ ਪਿਆਰ ਦੀਆਂ ਨੀ ਮੁੜ ਕੇ ਬੜਾ ਦਿੰਦੀਆਂ ਨੀ ਤੁਹਾਡਾ ਬਹਿ ਜਾ ਬੇੜਾ ਨੀ ਜਾਵੇ ਤੁਹਾਡਾ ਕੱਖ ਨਾ ਨੀ ਤੁਸੀਂ ਤੁਸੀਂ ਹਰ ਇੱਕ ਜਨਮ ਚ ਮੇਰੇ ਨਾਲ ਕਰਿਆ ਨੀ ਮੈਂ ਹਰ ਇੱਕ ਜਨਮ ਚ ਆਏ ਕਰਿਆ ਓਏ ਔਰਤ ਦੇ ਮਗਰ ਨਾ ਲੱਗੋ ਲੋਕੋ ਜਿਹੜੀ ਆਪਦੇ ਮਾਂ ਪਿਓ ਦੀ ਨੀ ਬਣਦੀ ਉਹ ਆਪਦੇ ਯਾਰ ਦੀ ਕਿੱਥੋਂ ਬਣੂਗੀ ਓਏ ਮੇਰੇ ਨਾਲ ਹਰ ਵਕਤੀ ਹਰ ਜਨਮ ਚ ਮੇਰੇ ਨਾਲ ਆਏ ਕਰਿਆ ਓ ਨਹੀਂ ਮੈਂ ਕੀ ਕਰਾਉਣਾ ਬਦੂਕਾ ਚੱਲ ਨੀ ਤੂੰ ਪ੍ਰਾਹੁਣੇ ਆ ਜੈਪੁਰ ਚੰਗੀ ਤਰ੍ਹਾਂ ਘਮਾ ਲਈ ਕੁੜੀ ਨੂੰ ਵਿਆਹ ਬੜਾ ਠੀਕ ਆ ਚੰਗਾ ਗੱਲ ਸੁਣ ਮੈਂ ਦੇਖ ਕੇ ਮੈਨੂੰ ਲੈ ਚੱਲ ਹੁਣ ਆਏ ਕੁੱਤ ਕਰਦਾ ਪਾਪਾ ਵੀ ਮੰਨ ਗਿਆ ਹੁਣ ਨੀ ਹੜ ਬਚ ਗਿਆ ਮੇਰੇ ਛਲੇ ਦੀਏ ਫੇਰ ਘੜਨਗੇ ਤੈਨੂੰ ਕੁਛ ਨਹੀਂ ਕਹਿੰਦਾ ਕਹਿੰਦਾ ਘੁੰਮੇ ਉਹ ਜੈਪੁਰ ਬਹਿ ਜਾ ਫਿਰ ਮੇਰੇ ਛਲ ਬਹਿ ਜਾ ਤੂੰ ਬਹਿ ਜਾ ਮੇਰੇ ਛਲੇ ਦੀਏ ਚੱਲ ਨੀ ਮੇਰੇ ਛਲੇ ਦੀਏ ਆਰਡਰ ਚੜ ਜਾ ਰਹੀ ਮੇਰੇ ਚਾਲੇ ਦੀ ਤੇਰੇ ਪਿਉਰੇ ਮੇਰੇ ਮਾਰਿਆ ਮੇਰੇ ਚਾਲੇ ਨੇ